Desi groups or language boosting program. Kasik mein sabko radhe radhe, Jai Shri Krishna. Afghan Hindu language. Kabli Kasik ki apar safalta ke baad हमने सोचा कि अफगानिस्तान की हर भाषा में ये प्रोग्राम बनना चाहिए तो इस बार आपके लिए ले आया हूँ कासिक कंधारी तो इस प्रोग्राम को सफल बनाने के लिए हमारे लेडीज़ आख्या चाख्या में से कुछ लेडीज़ जो कि अफगानिस्तान के कंधार प्रांत से संबंधित है उनको चुना जाता है और वो स्वयं इस प्रोग्राम को पेश करेंगी तो उनमें है मिसेस चांदनी कपूर Mrs. Geeta Kukreja, Mrs. Kamlesh Makkad, Mrs. Meena Kapoor, Mrs. Sangeeta Kumar, Mrs. Savi Dhingra, and Mrs. Nancy Dhan. So, aaiye bahut prem se is program ko shravan karte hain, jo ki ye ladies hamare liye prepare karke laayi hain, jisme ki paheliyan hain, chutkule hain. लोकगीत हैं और कंधार की जानकारी है तो आइए सुनते हैं कासिक हाँ जी कंधार कंधार दे जो किसे मनियाद इन मैं चैनल शेयर करना चाहनी हूँ मैं तकरीबन 22 साल कंधार इच रही हूँ 22 साल दिया हम जो थोड़ा सा निकल गया उससे इंडिया लेकिन जो मेरे वक्त जो मैं छोटी हम वो जो थोड़े किस्से बुनियाद इन शहर थे मैं सुन न सकनी हाँ चार बाजार होंगे आई हाँ शाहपुरी बाजार काबली बाजार हेरात बाजार तफखाना बाजार साढ़े हिंदू सारे शहर चलाते आए शाहपुरी बाजार तो काबली बाजार विच कुछ हिंदू साढ़े बाद शहरे नौ टुरे गए जो शहर के घर होंगे आए बहुत सोहने घर होंगे आए हवेली वाले घर होंगे आए हर घर विच त्रे त्रे फैमलियाँ कट्ठे रहते आए तकरीबन चाचे ब्याह सारे कट्ठे रहते आए वक्रे वक्रे नौ होंगे आए अपने आप ही रौनक होंगी आई जैम कंधार सा एक जंपीर भी होंगे आया उ एक चश्मा होंगे आया लोग वेंदे आए इनान कर मेला भी करेंदे आए जंपीर विच सरपूजे च होंदा आया जंपीरा साडा मत नरोज जो होंदे आए उत्थे नौ जड़े हिंदू टिकदे आए मनेंदे आए नरोजा नू सेसा जुड़दी आई लंगर प्रसाद दिंदा आया तो वत आखरी जाड़ा जो होंदा आया नरोज दा वत सारे द्रमतियां भी आंदियां आईयां उत्थे ही मेला करेंदियां आईयां अष्टमी जो होंदी आई देवी दुआरे किन वेंदे आए पालां ते असन उत्थे ही मेला करेंदे आए खाली बाल तो मर्द वेंदे आए त्रमतियां न वेंदियां आईयां पता नहीं क्यों बाग बहु होंदे आए विसाखी ते सारे वेंदे आए सरदे उत्थे मेला करेंदे आए तकरीबन साड़ी बचपन दियां गल्लां हैं बहुत मैं जब 15 साल दी आम उस कोलों बाद कंधार दी इतनी बुरी हालत थी गई कि आखण भी होने मैं सोचने भी डर दिंदा है जो किमें थी गया बहुत लड़ाइया होंगे आईया इतली बमबारियां थन्दिया आईया टांका दिया गोलियां वसदिया आईया जो असा किलर होंगे सरखाने आगते हैं उत्थे एडो एडो सारे हमसाए इकट्ठे थन्दे ही किलर इस तख्ता थन्दे है सौ सौ आदमी जो अपनी जान बचेंदे है वत टियां ते जो निंद्र च उठी तो सड़कां लश्तियां दे विच कई मुर्दे डटे पे होंदे आए उस वक्त मेरा काज भी ते आया वड्डी धर्मशाल विच और बहु एक औखा काज ते आया जो बाहर निकलने दा इजाजा नूं होंदा आया मुश्किल नाले जो काज कितो ने जो कि मैं बाहर निकलूं डर बहु होंदा आया तकरीबन त्रमतियाँ उसे डर होंदा आया उन्हें बाहर न कटेंदे आए पठान छेड़ा छेड़ी करवेंदे आए दुखी करेंदे आए मत उस को बाद लोग सारे तीत बतीत थी गए कोई काबुल टुरै गया कोई पाकिस्तान टुरै गया कोई इंडिया टुरै गया सारा शहर सारा खराब थी गया
तो एक जड़ा आया जो इतली बमबारी थी यही अगर सुन याद हो रूसिया ने बमबारी की थी यही जहाज जो वो गलती नाले पूरा रात बाजार बमबारी कर छोड़िया ने जो उते बहुत सारे सारे हिंदू भी आए कुछ तो गोशे थे गए सारे त्रे हिंदू बेचारे उतें सुरगवास थे गए जैमें चुका आया लालबादी एक चौंता आया दौली एक आया माडा डेर सुरगवासी तकरीबन 18 साल का आया वो भी बेचारा बाजार के आया वतन आया उसकी लाश भी असा न लदी घूमती गई तो उसकी एक सैकल आँदी गई उत्तर थैला टंगया पिया वो लदो से जो सन पता चलिया जो नहीं रहा बत अच्छे वक्त भी गुजारे आए बुरे भी गुजारे आए अच्छे वक्त यादा जो थोड़िया हैं सुल्तान का फलूदा हों सराचा हों उस फलूदा भी चाहता आया में हटिया छोटिया छुट्टिया बहुत आंदियाँ आई दामू की हल्टी होंगी आई उत्तर पकौड़े पापड़ी इवें चीज़ा मिलती आई खाव पीव बहुत अच्छा हों लेकिन रहा ना बत की कर सकते से तो हमें तो सारे अस तीत पतीत एडे उडे होंगी थे से कंधार की याद कंधार रह गई जो यादा रह गई वह भी बहुत मिठिया यादा रह गई कुछ मिठिया तो कुछ डरावनिया यह कंधार की एक होंगी जो मैं सुन दस्य पता नहीं सुन अच्छी लग सी या ना लग सी एक यादा आई जो मैं सुन शेयर की सवरी आयो ओ बवरी आयो सोना सरदार मिली आयो सोना कोठीदार मिली आयो सवरी आयो टिका डे साजो में तन डे सा टिका डे साजो में तन डे सा धिका डे सा सुनारे नू हो धिका डे सा सुनारे नू सवरी आयो तोड़े डे सा जो मैं तन डे सा तोड़े डे सा जो मैं तन डे सा मोड़े डे सा सुनारे नू मोड़े डे सा सुनारे नू सवरी आयो हेलो राम राम आख्या चाख्या कंधारी ग्रुप विच मैं स्वन आज एक कहानी सुनाई मारा नाम है प्रतिमा एक कहानी मन माड़ी दादी सुनाई आई मन बड़ी अच्छी लगती है आज शुरू थी दी है वन कहानी एक दाणी चिड़ी आई उसने चढ़ा लदा सड़क ते चढ़ा जो लदोस बस खावण वाली आई ता कां आ गई कां आख्या हाय मेला मेला क्यों खानी है धो के खा वह चिणी गई पानी लदोस उथे धोतो सा प्रचण बस वत खावण वाली आई जो कां आ गई आख्योस हाय सिना क्यों खानी है धूप ते रख जो सुके हाँ डिठोस उथे थोड़ी धूप आई ता धूप ते रखियोस जो रखियोस का खा गयोस कोलो चणा चिणी आख्योस चणा दे मन वापस दे उन देंदी आई वह तो दुखी आई आख्योस हूँ की करा वो दरख्त ते बह रही आई ते मुँह च चणा हस खादा लनास बस मुँह च पकड़िया व्यास आखदी मन दे चणा मन दे उन देंदी आई आखिर दुखी आई गई नजार को आख्योस नजार नजार दरख्त तकप आखे क्यों कब पा आखे राजा राजा नजार तीता मार आखे क्यों मारा आखे रानी रानी राजे को तरुस आखे क्यों रुसा आखे चुआ चुआ रानी दिशाल तटुक आखे क्यों टुक्का आखे बिल्ली बिल्ली चुए तीता खा आखे क्यों खावा आखे कुत्ता कुत्ता बिल्ली तीता मार आखे क्यों मारा आखे शेर शेर कुत्ते तीता खा आखे क्यों खावा आखे
ਭਾ ਭਾ ਸ਼ੇਰ ਦੀ ਤਸਾਰ ਆਖੇ ਕਿਉਂ ਸਾਣਾ ਆਖੇ ਪਾਣੀ ਪਾਣੀ ਭਾ ਤੀ ਮਿਸਮਾ ਆਖੇ ਕਿਉਂ ਮਿਸਮਾਵਾ ਆਖੇ ਹਾਥੀ ਹਾਥੀ ਪਾਣੀ ਤੱਪੀ ਆਖੇ ਕਿਉਂ ਪੀਵਾ ਆਖੇ ਪਪੀਲੀ ਪਪੀਲੀ ਹਾਥੀ ਦੇ ਕੰਨਾਂ ਵਿੱਚ ਵੜ ਆਖੇ ਵੜਨੀਆਂ ਹਾਥੀ ਆਖਿਆ ਮਾਡੇ ਕੰਨਾਂ ਵਿੱਚ ਨਵਰ ਮੈਂ ਪਾਣੀ ਪੀਣਾ ਪਾਣੀ ਆਖਿਆ ਮਨ ਪੀ ਮੈਂ ਭਾਤੀ ਮਿਸਮੇਨਾ ਭਾ ਆਖਿਆ ਮਨ ਮਿਸਮਾ ਮੈਂ ਸ਼ੇਰ ਤੀ ਸੜਨੀਆ ਸ਼ੇਰ ਆਖਿਆ ਮਨ ਸਾਰ ਮੈਂ ਕੁੱਤੇ ਤੀ ਖਾਣਾ ਕੁੱਤਾ ਆਖਿਆ ਮਨ ਖਾ ਮੈਂ ਬਿੱਲੀ ਤੀ ਮਰੇ ਨਾ ਬਿੱਲੀ ਆਖਿਆ ਮਨ ਮਾਰ ਮੈਂ ਚੂਹੇ ਤੀ ਖਾਨੀਆ ਚੂਹਾ ਆਖਿਆ ਮਨ ਖਾ ਮੈਂ ਰਾਨੀ ਦੀ ਸ਼ਾਲ ਟੁੱਕੇ ਨਾ ਰਾਨੀ ਆਖਿਆ ਮਾੜੀ ਸ਼ਾਲ ਨਾ ਟੁੱਕ ਮੈਂ ਰਾਜੇ ਕੋਲੋਂ ਰੁਸਨੀਆ ਰਾਜਾ ਆਖਿਆ ਮੈਂ ਕੋ ਨ ਰੁਸ ਮੈਂ ਨਜਾ ਤੀ ਮਰੇ ਨਾ ਨਜਾਰ ਆਖਿਆ ਮਨ ਮਾਰ ਮੈਂ ਦਰਖਤ ਕਪੇ ਨਾ ਦਰਖਤ ਆਖਿਆ ਮਨ ਕਪ ਮੈਂ ਕਾਂ ਤੀ ਸਟੇ ਨਾ ਕਾ ਆਖਿਆ ਮਨ ਸਟ ਮੈਂ ਚਣਾ ਸਟੇ ਨੀਆ ਉਹ ਚਣਾ ਸਟਿਓਸ ਤੇ ਚਣੀ ਖਾ ਦੋਸ ਦੀ ਐਂਡ ਯੂ ਆਰ ਲਿਸਨਿੰਗ ਖਸਿਕ ਜੀ ਭੈਣਾ ਮਨ ਕੰਧਾਰ ਦੇ ਜੋ ਯਾਦ ਹੈ ਜੋ ਉੱਥੇ ਜੋ ਸਭ ਤੋਂ ਸੋਹਣੀ ਜਾ ਹੈ ਸ਼ੁਭਲਾਨ ਜੋ ਮੈਂ ਬਹੁਤ ਛੋਟੀ ਹਾਂ ਸਾਡੀ ਫੈਮਿਲੀ ਪੂਰੀ ਗਈ ਹੈ ਸ਼ਿਮਲਾਨ ਟਿੱਕੀ ਆਈ ਬਹੁਤ ਅੱਛੀ ਜਗ੍ਹਾ ਆਈ ਉਸਦੇ ਅੰਦਰ ਇੱਕ ਚਸ਼ਮਾ ਆਇਆ ਉੱਥੇ ਵਹਿੰਦੇ ਆਸੇ ਗੁਫਾ ਦੇ ਅੰਦਰ ਲੰਘਦੇ ਆਸੇ ਚਸ਼ਮੇ ਦੇ ਵਿੱਚ ਇਸ਼ਨਾਨ ਕਰਦੇ ਆਸੇ ਉੱਤੋਂ ਦੁੱਧ ਚਿਕਦਾ ਆਇਆ ਬਹੁਤ ਸੁੱਚੀ ਜਗ੍ਹਾ ਆਈ ਬਤ ਉਸਦੇ ਬਾਹਰ ਵੀ ਬਹੁਤ ਸੋਹਣੀ ਸੋਹਣੀ ਜਾਇਆਂ ਆਈਆਂ ਜਮਨ ਥੋੜ੍ਹੀ ਥੋੜ੍ਹੀ ਆਪਣੇ ਦਿਮਾਗ 'ਚ ਯਾਦ ਹਨ ਸਭੇ ਜ਼ਰੂਰੀ ਯਾਦ ਜੋ ਹੈ ਚਸ਼ਮੇ ਦੀ ਹੈ ਜੋ ਬਾਹਰ ਟਿੱਕਿਆ ਸੀ ਖੇਮਾ ਮਾਰਿਆ ਸੀ ਬਹੁਤ ਸਾਰੇ ਨਫ਼ਰ ਗਿਆ ਸੀ ਰੋਟੀਆਂ ਜੋੜ ਜੋੜ ਕੇ ਖਾਧੀਆਂ ਸੀ ਬਹੁਤ ਮਜ਼ਾ ਆਇਆ ਉਹ ਜਾ ਮੈਂ ਜ਼ਿੰਦਗੀ ਭਰ ਨਹੀਂ ਵਿਸਰਦੀ ਕੰਧਾਰ ਦੀ ਬਹੁਤ ਅੱਛੀ ਆਈ ਜੋ ਕੰਧਾਰ 'ਚ ਮੈਨੂੰ ਯਾਦ ਹੈ ਬਹੁਤ ਅੱਛੀ ਜਾਈ ਟਿੱਕਾ ਦੇ ਸਾ ਜੋ ਮੈਂ ਤਨ ਦੇ ਸਾ ਟਿੱਕਾ ਦੇ ਸਾ ਜੋ ਮੈਂ ਤਨ ਦੇ ਸਾ ਦਿਖਾ ਦੇ ਸਾ ਸੁਨਾਰੇ ਨੂੰ ਹੋ ਟਿੱਕਾ ਦੇ ਸਾ ਸੁਨਾਰੇ ਨੂੰ ਸਵਰਿਆਇਓ ਹੋ ਸਵਰਿਆਇਓ ਬਵਰਿਆਇਓ ਸਵਰਿਆਇਓ ਓ ਬਵਰਿਆਇਓ ਸੋਹਣਾ ਸਰਦਾਰ ਮਿਲਿਆਇਓ ਓ ਸੋਹਣਾ ਕੋਠੀਦਾਰ ਮਿਲਿਆਇਓ ਸਵਰਿਆਇਓ ਤੋੜੇ ਦੇ ਸਾ ਜੋ ਮੈਂ ਤਨ ਦੇ ਸਾ ਤੋੜੇ ਦੇ ਸਾ ਜੋ ਮੈਂ ਤਨ ਦੇ ਸਾ ਮੋੜੇ ਦੇ ਸਾ ਸੁਨਾਰੇ ਨੂੰ ਓ ਮੋੜੇ ਦੇ ਸਾ ਸੁਨਾਰੇ ਨੂੰ ਸਵਰਿਆਇਓ ਜੇਰੇ ਵੇਲੇ ਜੋ ਤੂੰ ਲਾਇਆ ਜੇਰੇ ਵੇਲੇ ਜੋ ਤੂੰ ਲਾਇਆ ਉਹ ਵੇਲਾ ਨਾ ਹੱਥ ਆਇਆ ਉਹ ਵੇਲਾ ਨਾ ਹੱਥ ਆਇਆ ਸਵਰਿਆਇਓ ਪੰਛੀ ਵਾਂਗੇ ਜੋ ਮੈਂ ਉੜ ਜਾ ਸਾ ਪੰਛੀ ਵਾਂਗੇ ਜੋ ਮੈਂ ਉੜ ਜਾ ਸਾ ਸੋਹਣਾ ਸਰਦਾਰ ਮਿਲਿਆਇਓ ਓ ਸਵਰਿਆਇਓ ਹਰ ਘਰ ਦੇ ਵਿੱਚ ਚਾਹੇ ਗਰਮੀ ਵੀ ਹੁੰਦੀ ਹੈ ਪਾਵੇ ਬਣਦੇ ਹੈ ਤੋੜਦੇ ਆਸੇ ਚਾਰਸੂ ਦੇ ਵਿੱਚ ਵੱਡੇ ਵੱਡੇ ਰੁਮਾਲੀ ਫੁਲਕੇ ਬੇਖੀ ਬੇਦਰਕ ਵੱਡੇ ਉੱਥੇ ਖੰਬੀਰੇ ਫੁਲਕੇ ਆਖਦੇ ਹੈ ਮਾਖਰ ਉਸਦੀ ਗਿਣਾਉਂਦੇ ਆਸੇ ਫਿਰਨੀਆਂ ਗਿਣਾਉਂਦੇ ਆਸੇ ਅਸਾਂ ਵੀ ਸੋਹਣੀਆਂ ਸੋਹਣੀਆਂ ਚੀਜ਼ਾਂ ਮਿਲਦੀਆਂ ਜੋ ਉਹਨਾਂ ਦੇ ਰੋਜ਼ ਦਿਨ ਖਾਸ ਬਣਦੀਆਂ ਆਈਆਂ ਇਵੇਂ ਵੀ ਬਣਦੀਆਂ ਆਈਆਂ ਮਗਰ ਰੋਜ਼ ਦਿਨ ਚਲੋ ਵਧੀਕ ਬਣਦੀਆਂ ਨੇ ਅਤੇ ਖਾ ਪੀ ਕੇ ਲੋਕ ਘਰਾਂ 'ਚ ਬਣਦੇ ਆ ਕਿਉਂਕਿ ਪੂਰਾ ਇੱਕ ਮਹੀਨਾ ਸਿਨੇਮਾ ਹਾਲ ਬੰਦ ਹੁੰਦੇ ਆ
ਕਿ ਪਠਾਣਾ ਦਾ ਮੁਲਕ ਆਇਆ ਤਾਂ ਪਠਾਣਾ ਦਾ ਰਾਜ ਚੜ੍ਹਦਾ ਆ, ਇਵੇਂ ਤਾਂ ਜਿਹੜਾ ਵਕਤ ਠੀਕ ਹੁੰਦਾ ਹੈ ਕੰਧਾਰ, ਅਤੇ ਰਾਤੀ ਦੀ ਮਰਦ ਜੋ ਕੰਮਾਂ ਤੋਂ ਖਲਾਸ ਦਿੰਦੇ ਹੈ, ਬਾਲਾਂ 'ਤੇ ਜਿੰਦੀਆਂ 'ਤੇ ਗਿਣ ਵਿੰਦੇ ਹੈ, ਫਿਲਮ 'ਤੇ ਸਿਨੇਮਾ 'ਤੇ ਗਿਣ ਵਿੰਦੇ ਹੈ, ਫਿਲਮ ਲਿਖਿੰਦੇ ਹੈ, ਉੱਥੋਂ ਦੇ ਸੋਹਣੇ ਸੋਹਣੇ ਸ਼ੀਸ਼ਿਆਂ ਵਾਲੀ ਚਿੱਟੇ ਵਾਲੀ ਲਿਮਕਾ ਕੋਲਾ ਫਾਂਟਾ ਵੀ ਵਿੰਦੇ ਹੈ, ਤਾਂ ਤੁਹਾਡੇ ਖੁਸ਼ ਦਿੱਕੇ ਆਉਂਦੇ ਅਸੀਂ ਆਖਰ ਉਹ ਟਾਈਮ ਵੀ ਯਾਦ ਹੈ ਜੋ ਪਹਿਲੇ ਵਿੰਦੇ ਅਸੀਂ ਪੈਂਟਾਂ ਮਿੰਟਾਂ ਪਾ ਕੇ ਇਕਦਮ ਬੁਰਗੇ ਪਾਉਣ ਸ਼ੁਰੂ ਸੀਗੇ, ਬੁਰਗਾ ਹੁੰਦਾ ਆ ਪਹਿਲੇ ਵੀ ਜਿੰਦੀਆਂ ਵਾਸਤੇ, ਮਗਰ ਜਿਹੜੇ ਬਾਲ ਪੜ੍ਹਦੇ ਆ ਛੋਕਰੀਆਂ ਜਿਹੜੇ ਪੜ੍ਹਦੀਆਂ ਹੀ ਘੱਟ ਪੈਂਦੀਆਂ ਹੀ ਆ, ਬਾਅਦ ਛੋਟੀ ਛੋਟੀ ਛੋਕਰੀਆਂ ਵਾਸਤੇ ਵੀ ਬੁਰਗੇ ਸ਼ੁਰੂ ਸੀਗੇ, ਬੁਰਗੇ ਵੀ ਯਾਦ ਨੇ ਜੋ ਪਾਏ ਸੀ। ਸਾਵਰੀਆਂ ਆਇਓ ਸੋਹਣਾ ਕੋਠੀਦਾਰ, ਮਿਲਿਆਇਓ ਸੋਹਣਾ ਸਰਦਾਰ, ਮਿਲਿਆਇਓ ਸਵਰੀਆਇਓ। ਟਿੱਕਾ ਡੇਸਾਂ ਜੋ ਮੈਂ ਤਨ ਡੇਸਾਂ, ਟਿੱਕਾ ਡੇਸਾਂ ਜੋ ਮੈਂ ਤਨ ਡੇਸਾਂ, ਧਿੱਕਾ ਡੇਸਾਂ ਸੁਨਾਰੇ ਨੂੰ, ਧਿੱਕਾ ਡੇਸਾਂ ਸੁਨਾਰੇ ਨੂੰ ਸਵਰੀਆਇਓ। ਤੋੜੇ ਡੇਸਾਂ ਜੋ ਮੈਂ ਤਨ ਡੇਸਾਂ, ਤੋੜੇ ਡੇਸਾਂ ਜੋ ਮੈਂ ਤਨ ਡੇਸਾਂ, ਮੋੜੇ ਡੇਸਾਂ ਸੁਨਾਰੇ ਨੂੰ, ਮੋੜੇ ਡੇਸਾਂ ਸੁਨਾਰੇ ਨੂੰ ਸਵਰੀਆਇਓ। ਜਿਹੜੇ ਵੇਲੇ ਜੋ ਤੂੰ ਮਿਲਿਆਇਆ, ਜਿਹੜੇ ਵੇਲੇ ਜੋ ਤੂੰ ਮਿਲਿਆਇਆ, ਉਆ ਵੇਲਾ ਨਹਤ ਆਇਆ, ਉਆ ਵੇਲਾ ਨਹਤ ਆਇਆ ਸਵਰੀਆਇਓ। ਜਿਹੜੇ ਵੇਲੇ ਤੈਨੂੰ ਨੂੰ ਲਾਇਆ, ਜਿਹੜੇ ਵੇਲੇ ਤੈਨੂੰ ਨੂੰ ਲਾਇਆ, ਉਆ ਵੇਲਾ ਨਹਤ ਆਇਆ, ਉਆ ਵੇਲਾ ਨਹਤ ਆਇਆ ਸਵਰੀਆਇਓ। ਪੰਛੀ ਵਾਂਗੋ ਜੋ ਮੈਂ ਉੜ ਜਾਸਾਂ, ਪੰਛੀ ਵਾਂਗੋ ਜੋ ਮੈਂ ਉੜ ਜਾਸਾਂ, ਯਾਰਾਂ ਵਾਲੀ ਸੇਜ ਲੈ ਜਾਸਾਂ, ਉਹ ਯਾਰਾਂ ਵਾਲੀ ਸੇਜ ਲੈ ਜਾਸਾਂ ਸਵਰੀਆਇਓ। ਸਵਰੀਆਇਓ ਓ ਬਵਰੀਆਇਓ, ਸਵਰੀਆਇਓ ਓ ਬਵਰੀਆਇਓ, ਸੋਹਣਾ ਕੋਠੀਦਾਰ ਮਿਲਿਆਇਓ, ਸੋਹਣਾ ਸਰਦਾਰ ਮਿਲਿਆਇਓ ਸਵਰੀਆਇਓ। ਰਾਮ ਰਾਮ ਮੇਰੀ ਪਿਆਰੀ ਸਾਰੀ ਭੈਣਾਂ ਨੂੰ। ਇੱਦਾਂ ਚੁਟਕੁਲਾ ਹੈ ਜੋ ਇੱਕ ਜਾੜੇ ਇੱਕ ਨਫਰ ਬਜ਼ਾਰ ਲੰਘਦਾ ਪਿਆ, ਬੜੀ ਭੀੜ ਆਈ, ਇਤਨੀ ਭੀੜ ਆਈ, ਇੱਕ ਨਫਰ ਕੋਲ ਪੁੱਛੋ ਸਕਸ ਕੀ ਗੱਲ ਹੈ ਜੋ ਇਤਨੀ ਭੀੜ ਹੈ, ਇੱਕ ਮੇਰੇ ਪਿੱਛੋਂ ਵਹਿੰਦੇ ਵਹਿੰਦੇ ਅਕਸ ਇਹ ਵੀ ਮਨ ਵੀ ਨਹੀਂ ਖਬਰ, ਇਹਨਾਂ ਦੇ ਪਿੱਛੋਂ ਮੈਂ ਵੀ ਵਹਿਣਾ ਪਿਆ, ਉਹ ਨਫਰ ਵੀ ਵਹਿੰਦਾ ਵਹਿੰਦਾ ਆ। ਇਤਨੀ ਕੋਸ਼ਿਸ਼ ਕੀਤੋ ਜੋ ਅੱਗੋਂ ਮੰਨੇ ਨਾ ਪੀ ਪਹੁੰਚ ਸਕਿਆ, ਕਿਉਂਕਿ ਰਸ਼ ਪਉ ਹੈ ਥੋੜ੍ਹਾ। ਪਰ ਨਫਰ ਵਿਆਹ ਆਇਆ, ਉਸ ਆਖਿਆ ਜੋ ਇਹ ਕੀ ਗੱਲ ਹੈ ਜੋ ਇਤਨੀ ਰਸ਼ ਹੈ, ਇਸ ਰਸ਼ ਦੇ ਪਿੱਛੋਂ ਲੋਕ ਹਨ, ਕੁਝ ਗੱਲ ਦੇ ਮਾਲੂਮ ਹੈ, ਉਸਕੇ ਮਨ ਮੇ ਨਹੀਂ ਮਾਲੂਮ, ਮੈਂ ਇਸ ਕੋ ਪੁੱਛਾਂ, ਉਸ ਮਨ ਇਹ ਗੱਲ ਆਖੀ, ਮੈਂ ਵੀ ਇਸ ਪਿੱਛੋਂ ਵਹਿਣਾ। ਇਵੇਂ ਕਰਿੰਦੇ ਕਰਿੰਦੇ ਲੱਖਾਂ ਨਫਰ ਤੇ ਇੱਕ ਵੇਲੇ ਪਿੱਛੋਂ ਗਏ, ਇੱਕ ਨਫਰ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ ਜੋ ਮੈਂ ਪੁੱਛਾਂ ਜੋ ਇੱਥੇ ਹੈ ਕਿ ਆਖੇ, ਉਸ ਅੱਗੋਂ ਗਿਆ ਗਿਆ ਗਿਆ, ਬਹੁਤ ਕੋਸ਼ਿਸ਼ ਕੀਤੋ ਕੀਤੋ ਕੀਤੋ, ਅੱਗੋਂ ਪਹੁੰਚਿਆ, ਪਹੁੰਚਿਆ ਤਾਂ ਇਹ ਗਣ ਬਾਦਸ਼ਾਹ ਆਇਆ, ਇੱਥੇ ਕੀ ਗੱਲ ਹੈ ਜੋ ਇਤਨੀ ਰਸ਼ ਹੈ, ਮੈਂ ਬਹੁਤ ਮੁਸ਼ਕਿਲਾਂ ਨਾਲ ਇੱਥੇ ਪਹੁੰਚਿਆ। ਆਖਿਸ ਮੇਰੀ ਤ੍ਰਿਮਤ ਮਰ ਗਈ, ਆਖਿਸ ਕਿਵੇਂ ਮਰੀ ਹੈ, ਅਤੇ ਕੁੱਤਾ ਚੱਕ ਪਾ ਗਏ, ਆਖਿਸ ਕੁੱਤਾ ਕਿਤੇ ਹੈ, ਉਹ ਕੁੱਤਾ ਮਨ ਵੀ ਦੇ। ਕੰਧਾਰ ਦੇ ਬਾਰੇ ਜੋ ਕੁਛ ਚੀਜ਼ਾਂ ਮਨ ਯਾਦ ਹਨ, ਮੈਂ ਸਾਡੇ ਸਾਰਿਆਂ ਨਾਲ ਇਕਾਸੀ ਗਰੁੱਪ ਦੇ ਵਿੱਚ ਸ਼ੇਅਰ ਕਰਨ ਚਾਹੁੰਦੀ ਹਾਂ। ਕੰਧਾਰ ਦੇ ਬਾਰੇ ਜਿਵੇਂ ਕੰਧਾਰੀ ਲੋਕ ਦਿਲ ਦੇ ਪੋਂ ਸਾਫ਼ ਹਨ, ਬੇਅਜ਼ਾਰ ਲੋਕ ਹਨ, ਕੰਨ ਵੀ ਅਜ਼ਾਰ ਨਹੀਂ ਦੇ ਸਕਦੇ, ਇੱਕ ਮਕੌੜੇ 'ਤੇ ਵੀ ਨਹੀਂ ਮਾਰ ਸਕਦੇ, ਉਹਨਾਂ ਦੇ ਪੈਰਾਂ ਤੋਂ ਲੋਕ ਪੀਲੀ ਮਕੌੜਾ ਵੀ ਜੋ ਲੰਘ ਉਹਨੇ ਤਾਂ ਉਹਨਾਂ 'ਤੇ ਦੁੱਖ ਦਿੰਦਾ ਆ ਜੋ ਕਿਉਂ ਮਰ ਗਿਆ।
ਸਤਰੋਂ ਕੰਧਾਂ ਦੁੱਖ ਨਾ ਸਹਿ ਸਕਦੇ ਹੈ, ਕੰਧਾਂ ਕੰਨ ਆਜ਼ਾਰ ਨਾ ਦੇ ਸਕਦੇ ਹੈ, ਕਹਿੰਦੇ ਗਲਤ ਕਰਨ ਆਦਤ ਪਸ ਜਾਂਦੇ ਹੈ। ਬਹੁਤ ਲੋਕ ਧਾਰਮਿਕ ਹੁੰਦੇ ਹੈ, ਆਪਣੇ ਹਿਸਾਬ ਨਾਲ ਵਰਤਵਾਰ ਪੂਜਾਈਆਂ ਉਪਾਸ ਸ਼ਿਵਾਲਿਆਂ ਵਿੱਚ ਰਮਸਾਲਾਂ ਦੇ ਵਿੱਚ ਆਪਣੇ ਟਾਈਮ ਨਾਲ ਆਪਣੇ ਪਾਠ ਪੂਜਾ ਕਰਦੇ ਹੈ। ਬਾਕੀ ਕੰਧਾਰ ਦੇ ਵਿੱਚ ਬਹੁਤ ਕੁਛ ਆਇਆ ਜਦ ਤੱਕ ਲੜਾਈ ਨਾ ਆਈ। ਲੜਾਈ ਜਿੱਥੇ ਗਈ, ਲੜਾਈਆਂ ਤੋਂ ਬਾਅਦ ਬਹੁਤ ਕੁਛ ਅੱਖੀਆਂ ਨਾਲ ਇੱਠੋ ਸੇ, ਸਕੂਲ ਸੜ ਕੇ ਪੜ੍ਹਾਈਆਂ ਬੰਦ ਸੀਗੀਆਂ, ਘਰਾਂ 'ਚ ਬੈਠ ਸੇ, ਬੁਰਗੇ ਪਾ ਕੇ ਘੁੰਮਦੇ ਆ ਸੇ, ਵੱਤ ਵੀ ਡਰ ਹੁੰਦਾ ਆ, ਅੱਖੀਆਂ ਨਾਲ ਰਾਕਟ ਚੱਲਦੇ ਡਿੱਠੇ ਸੇ, ਲੋਕਾਂ 'ਤੇ ਗੋਲੀਆਂ ਲੱਗੀਆਂ ਡਿੱਠੇ ਸੇ, ਸਾਰਾ ਕੁਝ ਜਿਵੇਂ ਛੋੜ ਕੇ ਆਏ ਨਵੇਂ ਸਿਰੋਂ ਆਪਣੀ ਜ਼ਿੰਦਗੀਆਂ ਸ਼ੁਰੂ ਕੀਤੇ ਨੇ। ਮਗਰ ਜਦ ਤੱਕ ਮੈਂ ਸਮਝਨੀ ਹਾਂ, ਕੰਧਾਰੀ ਅੱਜ ਵੀ ਆਪਣੇ ਦਿਲ ਦੇ ਪਾਤਸ਼ਾਹ ਹਨ, ਅੱਜ ਵੀ ਬੇਜ਼ਾਰ ਹਨ, ਅੱਜ ਵੀ ਕੰਨ ਦੁੱਖ ਨਹੀਂ ਦੇ ਸਕਦੇ। ਕੰਧਾਰ ਦੇ ਬਾਰੇ 'ਚ ਹੈ ਤਾਂ ਬਹੁਤ ਕੁਛ, ਮੈਂ ਇਤਲਾ ਹੀ ਕੁਛ ਆਖਣ ਚਾਹੁੰਦੀ ਹਾਂ। ਸਾਵਰੀ ਆਇਓ ਬਵਰੀ ਆਇਓ ਸੋਹਣਾ ਸਰਦਾਰ ਮਿਲੀ ਆਇਓ, ਉਹ ਸੋਹਣਾ ਕੋਠੀਦਾਰ ਮਿਲੀ ਆਇਓ, ਸਾਵਰੀ ਆਇਓ। ਗੇੜੇ ਦੇ ਸਾਂ ਜੋ ਮੈਂ ਤਨ ਦੇ ਸਾਂ, ਗੇੜੇ ਦੇ ਸਾਂ ਜੋ ਮੈਂ ਤਨ ਦੇ ਸਾਂ, ਮੇਣੇ ਦੇ ਸਾਂ ਸੁਨਾਰੇ ਨੂੰ, ਉਹ ਮੇਣੇ ਦੇ ਸਾਂ ਸੁਨਾਰੇ ਨੂੰ, ਸਵਰੀ ਆਇਓ। ਚਿਹਰੇ ਵੇਲੇ ਜੋ ਮੈਨੂੰ ਲਾਇਆ, ਚਿਹਰੇ ਵੇਲੇ ਜੋ ਮੈਨੂੰ ਲਾਇਆ, ਉਹ ਵੇਲਾ ਨਾਹਤ ਆਇਆ, ਉਹ ਵੇਲਾ ਨਾਹਤ ਆਇਆ, ਸਵਰੀ ਆਇਓ। ਸਵਰੀ ਆਇਓ ਪਵਰੀ ਆਇਓ, ਸਵਰੀ ਆਇਓ ਪਵਰੀ ਆਇਓ, ਸੋਹਣਾ ਸਰਦਾਰ ਮਿਲੀ ਆਇਓ, ਉਹ ਸੋਹਣਾ ਕੋਠੀਦਾਰ ਮਿਲੀ ਆਇਓ, ਸਵਰੀ ਆਇਓ। ਟੀਕਾ ਦੇ ਸਾਂ ਜੋ ਮੈਂ ਤਨ ਦੇ ਸਾਂ, ਟੀਕਾ ਦੇ ਸਾਂ ਜੋ ਮੈਂ ਤਨ ਦੇ ਸਾਂ, ਟੀਕਾ ਦੇ ਸਾਂ ਸੁਨਾਰੇ ਨੂੰ, ਉਹ ਟੀਕਾ ਦੇ ਸਾਂ ਸੁਨਾਰੇ ਨੂੰ, ਸਵਰੀ ਆਇਓ। ਸਵਰੀ ਆਇਓ ਬਵਰੀ ਆਇਓ, ਸਵਰੀ ਆਇਓ ਬਵਰੀ ਆਇਓ, ਸੋਹਣਾ ਸਰਦਾਰ ਮਿਲੀ ਆਇਓ, ਉਹ ਸੋਹਣਾ ਕੋਠੀਦਾਰ ਮਿਲੀ ਆਇਓ, ਸਵਰੀ ਆਇਓ। ਤੋੜੇ ਦੇ ਸਾਂ ਜੋ ਮੈਂ ਤਨ ਦੇ ਸਾਂ, ਤੋੜੇ ਦੇ ਸਾਂ ਜੋ ਮੈਂ ਤਨ ਦੇ ਸਾਂ, ਮੋੜੇ ਦੇ ਸਾਂ ਸੁਨਾਰੇ ਨੂੰ, ਉਹ ਮੋੜੇ ਦੇ ਸਾਂ ਸੁਨਾਰੇ ਨੂੰ, ਸਵਰੀ ਆਇਓ। ਸਵਰੀ ਆਇਓ ਪਵਰੀ ਆਇਓ, ਸਵਰੀ ਆਇਓ ਪਵਰੀ ਆਇਓ, ਸੋਹਣਾ ਸਰਦਾਰ ਮਿਲੀ ਆਇਓ, ਉਹ ਸੋਹਣਾ ਕੋਠੀਦਾਰ ਮਿਲੀ ਆਇਓ, ਸਵਰੀ ਆਇਓ। ਕੰਧਾਰ ਚਸਕਾਰੀ ਕਰਨੀ ਪੈਂਦੀ ਹੈ ਅਤੇ ਕੰਨ ਕੰਨ ਪਰੇ ਬਠਿੰਦੇ ਹੈ, ਅਤੇ ਇੱਕ ਅਸਕਰ ਦੀ ਅਸਕਰੀ ਮਿਲੀ ਹੈ ਉਹ ਪਰੇ ਕੰਧਾਰ ਕੋਲੋਂ, ਤਾਂ ਉਸਦੀ ਹਫ਼ਤੇ 'ਚ ਇੱਕ ਦਫ਼ਾ ਘਰ ਮੰਨਣਾ ਪੈਂਦਾ ਆ, ਸਿਰਫ ਜੁਮਾ ਵਾਲੇ ਝਾੜੇ ਸ਼ੁੱਕਰਵਾਰ ਦੇ ਝਾੜੇ ਉਸਦੀ ਘਰ ਛੁੱਟੀ ਹੁੰਦੀ ਹੈ, ਵਹਿੰਦਾ ਆ ਤਾਂ ਹਮੇਸ਼ਾ ਤਰ੍ਹਾਂ ਝਾੜੇ ਉਹ ਰਾਤੀ 'ਤੇ ਆਪਣੇ ਘਰ ਵਹਿੰਦਾ ਪਿਆ ਆ, ਤਾਂ ਰਸਤਾ ਪਰੇ ਹਾਸ ਅਤੇ ਰਸਤੇ ਦੇ 'ਚ ਵਹਿੰਦੇ ਵਹਿੰਦੇ ਮੋਟਰ 'ਤੇ ਵਹਿੰਦਾ ਆਇਆ, ਤਾਂ ਉਸਦੀ ਮੀਂਹ ਵਸ ਪਿਆ, ਬਹੁਤ ਤੇਜ਼ ਮੀਂਹ ਆਇਆ, ਜੋ ਮੋਟਰ ਨੱਚਲਦੀ ਪਈ ਆ, ਥੱਕ ਵੀ ਆਇਆ, ਤਾਂ ਉਹ ਸੋਚਿਆ ਜੋ ਹੁਣੇ ਤਾਂ ਮੋਟਰ ਵਧੀ ਨਹੀਂ ਚਲਦੀ, ਮੈਂ ਕਿਉਂ ਨਾ ਰੈਸਟ ਕਰਾਂ, ਆਰਾਮ ਕਰਕੇ ਦੀਆ ਨਿਕਲਾਂ, ਤਾਂ ਜੰਗਲ ਦੇ 'ਚ ਆਇਆ, ਇਹਦੇ ਉੱਡੇ ਡਿੱਗਦਾ ਪਿਆ, ਕਿਤੇ ਵੀ ਕੁਛ ਸਮਝ ਨਾ ਪੀ ਜਾਂਦੀ ਉਸ ਤੋਂ, ਵਹਿੰਦੇ ਵਹਿੰਦੇ ਇੱਕ ਛੱਤ 'ਤੇ ਉਸਦੀ ਇੱਕ ਛੱਤ 'ਤੇ ਬੱਤੀ ਦੀ ਇੱਕ ਬੱਤੀ ਦੀ ਰੋਸ਼ਨੀ ਨਜ਼ਰ ਆਉਂਦੀ ਹੈ, ਤਾਂ ਇਸ ਤਰ੍ਹਾਂ ਉਹ ਸਹੀ ਪਾਸੇ ਉਸ ਗਾਉਣ ਦੇ ਪਾਸੇ ਵਹਿੰਦੇ ਜਿਹਦੇ ਬੱਤੀ ਜਗਦੀ ਪਈ ਹੁੰਦੀ ਹੈ, ਕਿਉਂਕਿ ਇੱਕ ਟਾਈਮ ਵਰਕਾਂ ਨੂੰ ਹੁੰਦੀਆਂ ਹੀ ਆ, ਤਾਂ ਬੱਤੀਆਂ 'ਚ ਕਹਿੰਦੇ ਲੋਕ ਘਰਾਂ 'ਚ,
ਬੱਤੀ ਰੋਸ਼ਨੀ ਡੇਕਦੇ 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 ਜਿੱਦਾਂ ਉੱਥੇ ਪਹੁੰਚਦੇ ਤਾਂ ਛੋਟੀ ਜਿਹੀ ਝੋਂਬੜੀ ਹੁੰਦੀ ਹੈ ਅਤੇ ਸਟੈਂਦੇ ਚਲੋ ਪੁੱਛਣਾ ਹੈਲਪ ਮੰਗਣਾ ਇੱਥੇ ਬਲਕਿ ਜਾ ਮਿਲ ਬਣੇ ਮਨ ਉਹ ਟਕ ਟਕ ਕਰਿੰਦੇ ਅਤੇ ਇੱਕ ਆਦਮੀ ਨਿਕਲਦਾ ਆਦਮੀ ਪੁੱਛਦੇ ਕੀ ਗੱਲ ਹੈ ਅਤੇ ਮਾਫੀ ਚਾਹਨਾ ਅੱਧੀ ਰਾਤ 'ਤੇ ਆਇਆ ਮੈਂ ਇਸ ਕਰੀ ਤੋਂ ਆਇਆ ਘਰ ਵੇਨਾ ਪਿਆ ਅਤੇ ਰਸਤੇ 'ਚ ਮੋਟਰ ਨਹੀਂ ਚਲਦੀ ਪਈ ਉਹ ਮੀਂਹ ਹੈ ਕਿਆ ਮਨ ਨੇ ਕੁਛ ਘੰਟਿਆਂ ਵਾਸਤੇ ਇੱਕ ਚਾਹ ਮਿਲ ਸਕਦੀ ਹੈ ਮੈਂ ਦੀਆਂ ਉੱਠੀ ਕੇ ਟੁਰਿਆ ਵੈਸਾ ਤਾਂ ਆਦਮੀ ਹੈ ਤਿਸ ਚਾਹ ਜ਼ਰੂਰ ਦੇਵਾਂ ਆਇਆ ਮਾੜੇ ਆਪਣੇ ਕੋਲ ਡੂਹੀ ਕਮਰੇ ਨੇ ਇੱਕ 'ਚ ਮੈਂ ਤਾਂ ਮਾੜਾ ਪੁੱਤ ਸੁੱਤੇ ਪੈਸੇ ਇੱਕ 'ਚ ਮੈਂ ਨੌਂ ਤਾਂ ਮੈਂ ਤੇਰੇ ਮਸੂਮ ਦੇਣ ਮੇਰੇ ਕੋਲ ਚਾਹ ਕੋਈ ਨਹੀਂ ਦੱਸ ਕਰ ਰੱਖ ਦਿਸ ਚੱਲ ਠੀਕ ਹੈ ਮਨ ਜਾ ਨਾ ਦੇ ਅਤੇ ਕਮ ਸੇ ਕਮ ਆਪੇ ਤਾਂ ਸਹੀ ਸੁਮਾਇਆ ਕਰੋ ਇੱਕ ਆਦਮੀ 'ਚ ਬਹੁਤ ਤੇਜ਼ ਬੁਖਾਰ ਹੁੰਦਾ ਹੈ ਵਹਿੰਦੇ ਡਾਕਟਰ ਕੋਲੋਂ ਡਾਕਟਰ ਦੇਖਦੇ ਦਵਾਈ ਦਿੰਦੇ ਤਾਂ ਆਦਮੀ ਪੁੱਛਦਾ ਸਾਡੇ ਦਵਾਈ ਦੇ ਨਾਲ ਨਾਲ ਕੋਈ ਪਰਹੇਜ਼ ਕੁਛ ਆਰਾਮ ਕੁਛ ਵੀ ਕਰਨਾ ਹੈ ਤਾਂ ਡਾਕਟਰ ਰੱਖਦਾ ਸਾਡੇ ਹਾਂ ਮਗਰ ਆਰਾਮ ਵੀ ਕਰ ਅਤੇ ਨਹਾਵੇ ਨਾ ਇਸ਼ਨਾਨ ਕਰੇ ਤਾਂ ਤੁਹਾਡਾ ਬਹੁਤ ਤੇਜ਼ ਬੁਖਾਰ ਹੀ ਆ ਆਦਮੀ ਸੱਚਾ ਵਹਿੰਦੇ ਘਰ ਇੱਕ ਸਾਲ ਬਾਅਦ ਉਹ ਆਦਮੀ ਵੱਧ ਉਸੇ ਡਾਕਟਰ ਕੋਲ ਆਉਂਦਾ ਅਤੇ ਡਾਕਟਰ ਪੁੱਛਦੇ ਹਾਂ ਕੀ ਤਕਲੀਫ ਹੀ ਆ ਅੱਜ ਨਾ ਇੱਕ ਸਾਲ ਪਹਿਲੇ ਬੁਖਾਰ ਆਇਆ ਅਤੇ ਇੱਕ ਸਾਲ ਪਹਿਲੇ ਬੁਖਾਰ ਆਇਆ ਤਾਂ ਹੁਣੇ ਕਿਉਂ ਆਏ ਅਤੇ ਇੱਥੋਂ ਲੰਘਣਾ ਪਿਆ ਸੋਚਿਆ ਤੈਨੂੰ ਕੋਈ ਪੁੱਛੀ ਹੋਣਾ ਤੂੰ ਮੈਨੂੰ ਆਖਿਆ ਵੀ ਜੋ ਇਸ਼ਨਾਨ ਨਾ ਕਰੇ ਹੁਣ ਸਾਲ ਗੁਜ਼ਰ ਗਿਆ ਕਿ ਮੈਂ ਇਸ਼ਨਾਨ ਕਰ ਸਕਾਂ ਇੱਕ ਪੁਜਾਰਤ ਪਾਵਾਂ ਸੁੱਚੀ ਸਿਰ ਕੱਜਿਆ ਤਾਂ ਅੱਖਿਆ ਰੋਟੀ ਯੂ ਆਰ ਲਿਸਨਿੰਗ ਖਾਸਿਕ ਇਤਲੀ ਦਰੀ ਮਿੱਟੀ ਸਾਰੀ ਕੋਠੀ ਚਿੱਟੀ ਏਸੀ ਗਰੁੱਪ ਦੇ ਸਾਰੇ ਗਰੁੱਪ ਵਾਸੀਆਂ ਨੂੰ ਗੀਤਾ ਕੁਕੜੇਜਾ ਦੀ ਪਿਆਰ ਭਰੀ ਰਾਮ ਰਾਮ ਪਹੁੰਚੇ ਅੱਜ ਅਸਾਂ ਕੰਧਾਰੀ ਪ੍ਰੋਗਰਾਮ ਵਿੱਚ ਹਿੱਸੇ ਇਸ ਖਾਤਰ ਕੰਧਾਰ ਦੇ ਬਾਰੇ ਵਿੱਚ ਕੁਛ ਤਾਰੀਖ ਦੀ ਮਾਲੂਮਾਤ ਮੈਂ ਦੇਵਾਂ ਚਾਹੁੰਦੀ ਹਾਂ ਜਿਤਲਾ ਥੋੜ੍ਹਾ ਬਹੁ ਮਨ ਪਤਾ ਹੈ ਜੋ ਜਾਂ ਮੈਂ ਉੱਥੇ ਪੜ੍ਹੀ ਹਾਂ ਕਾਬਲ ਵਿੱਚ ਤਾਰੀਖ ਜਾਂ ਜੋ ਜ਼ਿਆਦਾਤਰ ਤਾਂ ਖੈਰ ਇਹ ਗੱਲਾਂ ਆਦਮੀ ਪਿਉ ਡਾਡੇ ਕੋ ਸੁਣੀਏ ਸਾਡੇ ਕੰਧਾਰੀਆਂ ਦੀ ਤਾਰੀਖ ਹੈ ਜੋ 1760-65 ਵਿੱਚ ਸ਼ਾਇਦ ਸ਼ੁਰੂ ਥਈ ਹੈ ਕੰਧਾਰ ਵਿੱਚ ਉਸ ਟਾਈਮ ਦੇ ਵਿੱਚ ਅਹਿਮਦ ਸ਼ਾਹ ਬਾਬਾ ਆਇਆ ਜੋ ਉਸਦੀ ਅਹਿਮਦ ਸ਼ਾਹ ਦੁਰਾਨੀ ਵੀ ਆਖਦੇ ਨੇ ਜਾਂ ਅਹਿਮਦ ਸ਼ਾਹ ਅਬਦਾਲੀ ਵੀ ਆਖਦੇ ਨੇ ਤਾਂ ਉਸ ਜ਼ਰੂਰਤ ਆਈ ਉਸ ਟਾਈਮ ਸ਼ਾਇਦ ਤਬੀਬਾਂ ਦੀ ਕੰਧਾਰ ਦੇ ਵਿੱਚ ਕਿਉਂਕਿ ਕੰਧਾਰ ਦਾ ਜੋ ਗੁਰੁੰਦ ਹੈ ਜੋ ਕੰਧਾਰ ਬਣਾਏ ਉਹ ਅਹਿਮਦ ਸ਼ਾਹ ਬਾਬਾ ਆਇਆ ਤਾਂ ਉਹ ਚਾਰ ਤਬੀਬਾਂ 'ਤੇ ਜੋ ਸਾਡੇ ਗਾਵੜੀ ਪਰਿਵਾਰ ਦੇ ਆਏ ਉਹਨਾਂ 'ਤੇ ਉਹ ਕੰਧਾਰ ਗਿਨਾਇਆ ਤਬਾਬਤ ਵਾਸਤੇ ਕਿਉਂਕਿ ਵੱਤ ਉਹਨਾਂ ਇਕੱਲੇ ਉੱਥੇ ਨਹੀਂ ਰਹਿ ਸਕਦੇ ਹੈ ਉਹਨਾਂ 'ਤੇ ਬਹਿ ਲੋਕਾਂ ਦੀ ਜ਼ਰੂਰਤ ਆਈ ਜਾਂ ਉਹਨਾਂ ਦੇ ਕੰਮਕਾਰ ਵਾਸਤੇ ਅੱਗੋਂ ਕੰਮ ਵਾਸਤੇ ਜਾਂ ਘਰ ਦੇ ਕੰਮ ਵਾਸਤੇ ਤਾਂ ਬਾਹਰ ਦੇ ਜੋ ਕੰਧਾਰ ਦੇ ਮੁਸਲਮਾਨ ਲੋਕ ਹਨ ਉਹਨਾਂ 'ਤੇ ਤਾਂ ਉਹਨਾਂ ਆਪਣੇ ਘਰਾਂ ਵਿੱਚ ਛੁੜੇਂਦੇ ਵੀ ਨਾ ਹੈ ਅਤੇ ਉਹਨਾਂ ਨਾਲ ਮਤਲਬ ਆਪਣੀ ਜਨਾਨੀਆਂ ਬਾਲਾਂ 'ਤੇ ਬਾਹਰ ਵੀ ਨਾ ਛੁੜੇਂਦੇ ਹੈ ਅਤੇ ਬਾਹਰ ਦੇ ਲੋਕ ਘਰ ਵੀ ਆਉਣ ਦਾ ਹੱਕ ਨਾ ਰੱਖੇਂਦੇ ਹੈ ਤਾਂ ਉਹਨਾਂ 'ਤੇ ਬਹਿ ਲੋਕਾਂ ਦੀ ਜ਼ਰੂਰਤ ਹੈ ਇਸ ਖਾਤਰ ਵੱਤ ਉਹ ਬਾਦਸ਼ਾਹ ਕੋ ਗਏ ਜੋ ਅਸਾਂ ਤਾਂ ਇਕੱਲੇ ਇੱਥੇ ਨਹੀਂ ਰਹਿ ਸਕਦੇ ਸੀ ਵੱਤ ਬਾਦਸ਼ਾਹ ਕੁਛ ਬਈਆਂ ਫੈਮਿਲੀਆਂ ਉੱਥੋਂ ਗਿਨਾਏ ਜੋ ਬੈ ਕਮਾਂ ਵਾਸਤੇ ਉਸ ਤੋਂ ਬਾਅਦ ਵੱਤ ਇਵੇਂ ਲੋਕ ਥੋੜ੍ਹੇ ਆਉਂਦੇ ਗਏ ਜੋ ਪਤਾ ਚੱਲਿਆ ਉਹਨੇ ਕਹਿੰਦਾ ਕੋਈ ਰਿਸ਼ਤੇਦਾਰ ਗਿਆ ਉੱਥੇ ਕੰਮ ਪਿਆ ਕਰਦੇ ਹੈ ਰੁਜ਼ਗਾਰ ਰਹਿੰਦੇ ਜਾਂ ਜ਼ਮੀਨਾਂ ਹਨ ਖੇਤੀਬਾੜੀ ਹੈ ਜਾਂ ਕੁਛ ਅਤੇ ਕਿਉਂਕਿ ਉਸ ਵਕਤ ਵਿੱਚ ਤਾਂ ਮੁਸਲਮਾਨ ਤਰਾਜ਼ੂ 'ਤੇ ਵੀ ਹੱਥ ਨਾ ਲੈਂਦੇ ਆਏ ਇਸ ਖਾਤਰ ਵੱਧ ਥੋੜ੍ਹੇ ਬਹੁ ਬਿਜ਼ਨਸ ਵਾਸਤੇ ਵੀ ਲੋਕ ਆਏ ਜੋ ਉਹ ਹਿੰਦੂ ਹੀ ਆਏ ਜੋ ਬਿਜ਼ਨਸ ਉੱਥੇ ਸ਼ੁਰੂ ਕੀਤਾ ਉਹਨੇ ਕੰਮਕਾਰ ਸ਼ੁਰੂ ਕੀਤਾ ਉਹਨੇ ਅਤੇ ਇਹ ਸਾਡੀ ਕੰਧਾਰੀਆਂ ਦੀ ਛੋਟੀ ਜਿਹੀ ਤਾਰੀਖ ਹੈ ਜੋ ਕਿਵੇਂ ਸਾਡੇ ਲੋਕ ਕੰਧਾਰ ਆਏ ਉਸ ਤੋਂ ਬਾਅਦ ਵੱਤ ਉਹ ਕੌਮਾਂ ਆਈਆਂ ਜੋ ਹਰ ਇੱਕ ਜਗ੍ਹਾ ਤੋਂ ਆਈਆਂ ਸਿੰਧ ਵਿੱਚੋਂ ਵੀ ਆਈਆਂ ਪੰਜਾਬ ਵਿੱਚੋਂ ਵੀ ਆਈਆਂ ਜੋ ਸਾਡੇ ਹਨ ਮਤਲਬ ਕੰਧਾਰੀ ਆਖਦੇ ਹਨ ਜੋ ਗਾਵੜੀ ਵਗੈਰਾ ਨੇ ਉਹ ਸ਼ਾਇਦ ਮੁਲਤਾਨ ਤੋਂ ਆਈਆਂ ਆ ਅਤੇ ਇਵੇਂ ਚਾਰ ਧਣਾਂ ਬਣੀਆਂ ਜੋ ਹਮੇਸ਼ਾ ਕੰਧਾਰ 'ਚ ਆਖਦੇ ਹੈ ਚਾਰ ਧਣਾਂ ਹਨ ਇੱਕ ਛੋਟੀ ਜਿਹੀ ਮਾਲੂਮਾਤ ਹੈ
ਮੈਂ ਜਾਣ ਨਿਯਮ ਦਿੱਤਾ ਅਗਰ ਕੁਛ ਇਸ ਵਿੱਚ ਗਲਤੀ ਕੀਤੀ ਹੋਵੇ ਕੁਛ ਗਲਤ ਹੋਵੇ ਤਾਂ ਹੱਥ ਜੋੜ ਕੇ ਮਾਫ਼ੀ ਮੰਗਦੀ ਹਾਂ ਰਾਧੇ ਰਾਧੇ ਜੈ ਸ਼੍ਰੀ ਕ੍ਰਿਸ਼ਨ ਪਿਤਾ ਜੀ ਤੁਸਾਂ ਜੋ ਕੰਧਾਰ ਦੇ ਬਾਰੇ ਮਾਲੂਮਾਤ ਦਿੱਤੀ ਉਸਦਾ ਸਰਨੇ ਵੀ ਦੱਸੇ ਹੋਵੇ ਜੋ ਕਿਹੜੇ ਸਰਨੇ ਸਾਡੇ ਹਿੰਦੂ ਭਰਾ ਉੱਥੇ ਗਿਆ ਹੈ ਮੂੰਹ ਅੱਛਾ ਲੱਗਿਆ ਸੁਣ ਕੇ ਮੈਂ ਪਹਿਲੀ ਵਾਰੀ ਸੁਣਿਆ ਆ ਇਹ ਕੁਛ ਤੁਹਾਡੇ ਮੂੰਹੋਂ ਮੂੰਹ ਅੱਛਾ ਲੱਗਿਆ ਜੋ ਆਪਣੇ ਕੰਧਾਰ ਦੇ ਬਾਰੇ 'ਚ ਅਫਗਾਨਿਸਤਾਨ ਦੇ ਬਾਰੇ 'ਚ ਥੋੜ੍ਹੀ ਮਾਲੂਮਾਤ ਥਈ ਮੂੰ ਇੱਕ ਅੱਛੀ ਗੱਲ ਕੀਤੀ ਹੋਵੇ ਤੁਸਾਂ ਥੋੜ੍ਹੀ ਜਾਣਕਾਰੀ ਅਸਲ ਹੋਣ ਪ੍ਰਕਾਰੇ ਕਿਉਂਕਿ ਜਿੱਤੀ ਵੀ ਅਸਾਂ ਬੇਸ਼ਾਰਾਂ ਚੀਸੇ ਪ੍ਰਦੇਸ਼ ਕੇਸੇ ਵੱਧ ਵੀ ਸਾਡਾ ਸ਼ਾਰ ਉਹਾ ਆਇਆ ਇੱਕ ਵਕਤ ਮਾਲੂਮਾਤ ਹੋਣ ਪ੍ਰਕਾਰੇ ਜੋ ਅਸਾਂ ਆਪਣੇ ਬਾਲਾਂ 'ਤੇ ਵੀ ਇਹ ਮਾਲੂਮਾਤ ਦੇ ਸਕਦੇ ਸੀ ਜੋ ਸਾਡਾ ਸ਼ਾਰ ਕਿਵੇਂ ਆਇਆ ਔਰ ਕਿਹੜੇ ਸਨੇ 'ਤੇ ਬਣਿਆ ਆਇਆ ਕਿਵੇਂ ਬਣਿਆ ਆਇਆ ਤੁਹਾਡਾ ਧੰਨਵਾਦ ਜੋ ਇਹ ਮਾਲੂਮਾਤ ਸੰਦਿਤ ਹੋਵੇ ਤਾਂ ਦੂਜਾ ਹਾਂ ਸ਼ਬੂਲਾਨ ਮੈਂ ਵੀ ਪੂੰਛ ਛੋਟੀ ਹਾਂ ਸ਼ਬੂਲਾਨ ਗਈ ਹਾਂ ਮੈਂ ਵੀ ਆਪਣੀ ਅੱਖਿਆ ਨਾਲ ਦਿੱਠਾ ਵੇ ਗੁਫਾ ਦੇ ਅੰਦਰ ਜਿਵੇਂ ਤੁਸੀਂ ਆਖਿਆ ਜੋ ਚੀਜ਼ਾਂ ਲਿਖੀਂਦੀਆਂ ਹਨ ਲੇਕਿਨ ਵੱਟੇ ਦੀਆਂ ਹਾਂ ਸੱਚੇ ਵੱਟਿਆਂ ਦੇ ਉੱਤੋਂ ਪੈਰ ਰੱਖਿੰਦਿਆਂ ਸੀ ਚੁੰਝੀ ਚੁੰਝੀ ਵੱਟੇ ਹੁੰਦੇ ਆ ਲੇਕਿਨ ਉਸੇ ਗਲੀ ਮੈਂ ਲੱਗਦਾ ਜੋ ਪੁੱਟਦੇ ਪੈਣ ਬਾਰਾ ਕੁਛ ਵੀ ਨਾ ਹੁੰਦਾ ਆ ਜਿਵੇਂ ਅੰਗੂਰ ਇਵੇਂ ਲਿਖੀਂਦਾ ਆ ਤਾਜ਼ਾ ਅੰਗੂਰ ਹੈ ਬਾਅਦ ਚੋਂ ਅੱਗੋਂ ਵੱਲ ਹਥਲਾ ਵੱਟਾ ਹੁੰਦਾ ਆ ਕੰਧਾਰ ਦਾ ਉਸ ਟਾਈਮ ਇੱਕ ਰਾਜਿਆ ਹੁੰਦਾ ਆ ਜਾਂਦੀ ਰਾਜਕੁਮਾਰੀ ਆਈ ਗੰਧਾਰੀ ਅਤੇ ਜੋ ਚਾਨੀ ਜੀ ਸ਼ੁਭਲਾਨ ਦਾ ਜ਼ਿਕਰ ਕੀਤਾ ਹੈ ਸ਼ੁਭਲਾਨ ਬਹੁ ਅੱਛੀ ਜਗ੍ਹਾ ਹੈ ਮੈਂ ਵੀ ਗਈ ਹਾਂ ਉੱਥੇ ਬਚਪਨ 'ਚ ਵੱਡੇ ਬਜ਼ੁਰਗਾਂ ਕੋਲ ਹਮੇਸ਼ਾ ਸੁਣੇ ਜੋ ਸ਼ੁਭਲਾਨ ਜੋ ਆਇਆ ਜੋ ਗੁਫਾ ਜੋ ਹੈ ਉਹ ਗੁਫਾ ਹੈ ਜਦੋਂ ਪਾਂਡੋ ਭਾਅ ਕੋਲੋਂ ਬਚ ਕੇ ਨਿਕਲੇ ਆਏ ਤਾਂ ਇਸ ਖਾਤਰ ਲੋਕ ਉੱਥੇ ਵਹਿੰਦੇ ਹੈ ਔਰ ਉਸਦੀ ਇੱਕ ਖਾਸ ਗੱਲ ਆਈ ਜੋ ਚੀਜ਼ ਉੱਥੇ ਲਿਖੀਂਦੀ ਹੈ ਉਹ ਹੁੰਦੀ ਨਾ ਆਈ ਜੋ ਗੁਫਾ ਵਿੱਚ ਆਦਮੀ ਵਹਿੰਦਾ ਆ ਅਕਸਰ ਚੀਜ਼ਾਂ ਲਿਖੀਂਦੀਆਂ ਜੋ ਸਾਹਮਣੇ ਇਹ ਚੀਜ਼ ਹੈ ਲੇਕਿਨ ਜਿਹੜੇ ਆਦਮੀ ਉਸਦੇ ਅੱਗੋਂ ਵਹਿੰਦਾ ਹੈ ਉਹ ਚੀਜ਼ ਨਾ ਹੁੰਦੀ ਆਈ ਸਿਰਫ ਮਿੱਟੀ ਹੁੰਦੀ ਆਈ ਇਹ ਮਾੜੀ ਆਪਣੀ ਅੱਖਾਂ ਦੀ ਡਿੱਠੀ ਗੱਲ ਹੈ ਅੱਜ ਦੇ ਦੌਰ ਸ਼ਾਇਦ ਕੋਈ ਨਾ ਮੰਨੇ ਇਹ ਚੀਜ਼ ਲੇਕਿਨ ਇਹ ਚੀਜ਼ ਹੈ ਉੱਥੇ ਮੈਂ ਛੋਟੀ ਹਾਂ ਲੇਕਿਨ ਮਾੜੀ ਯਾਦਾਸ਼ਤ ਦੇ ਹਿਸਾਬ 'ਤੇ ਸਭ ਯਾਦ ਹੈ ਮਨ ਅਤੇ ਉੱਥੇ ਜੋ ਅਗਰ ਅੰਦਰ ਕੋਈ ਹਾਦਸਾ ਥੀ ਵੈਂਦਾ ਆ ਅਤੇ ਆਦਮੀ ਬਾਹਰ ਆਉਂਦਾ ਆ ਵਤ ਉਹ ਉਸ ਨਾਲ ਕੁਛ ਨਾ ਥਿਆ ਹੁੰਦਾ ਆ ਉਵੇਂ ਲੱਗਦਾ ਹੈ ਜੋ ਅੰਦਰ ਉਹ ਡੱਠਾ ਹੈ ਜਾਂ ਦੁੱਖ ਹੈ ਜਾਂ ਜ਼ਖਮ ਥੇ ਜੋ ਇਨਸਾਨ ਬਾਹਰ ਆਉਂਦਾ ਆ ਉਹ ਤੋਂ ਉਸਦੀ ਉਹ ਕੁਛ ਵੀ ਨਾ ਆਇਆ ਅਤੇ ਅੰਦਰ ਸਭ ਵੀ ਮੈਂ ਲਿਖੀਂਦਾ ਆ ਜੋ ਸਵਰਗ ਹੈ ਅਤੇ ਨਰਗ ਹੈ ਨਰਗ ਵੰਗਣ ਵੱਟੇ ਹੈ ਮਤਲਬ ਬਹੁਤ ਸਾਰੀ ਚੀਜ਼ਾਂ ਇਵੇਂ ਹਾਈਆਂ ਜੋ ਲਿਖੀਂਦੀਆਂ ਹਾਈਆਂ ਔਰ ਆਦਮੀ ਅੱਗੋਂ ਵਹਿੰਦਾ ਹੈ ਜੋ ਦੇਖੇ ਉਹ ਸੱਚੀ ਮੱਚੀ ਕਹੇ ਔਰ ਅੱਗੋਂ ਜਿਵੇਂ ਵਹਿੰਦਾ ਹੈ ਉਹ ਕੁਛ ਵੀ ਨਾ ਹੁੰਦਾ ਹੈ ਅਤੇ ਇੱਕ ਛੋਟੀ ਜਿਹੀ ਮਾਲੂਮਾਤ ਆਈ ਵੈਸੇ ਤਾਂ ਕੰਧਾਰ ਦੇ ਬਾਰੇ ਵਿੱਚ ਬਹੁ ਕੁਛ ਬਹੁ ਗੱਲਾਂ ਇਹਨਾਂ ਆਦਮੀ ਆਖ ਸਕਦਾ ਲੇਕਿਨ ਪ੍ਰੋਗਰਾਮ ਜਿਤਲਾ ਲੰਮਾ ਆਦਮੀ ਨਹੀਂ ਕਰ ਸਕਦਾ ਵਾ ਅਗਲੇ ਪ੍ਰੋਗਰਾਮ ਵਿੱਚ ਕਹਿਣਾ ਪੰਛੀ ਵੰਗੇ ਜੋ ਮੈਂ ਉੜ ਜਾ ਸਾਂ ਪੰਛੀ ਵੰਗੇ ਜੋ ਮੈਂ ਉੜ ਜਾ ਸਾਂ ਯਾਰਾਂ ਵਾਲੀ ਸੇਜ ਲੈ ਜਾ ਸਾਂ ਉਹ ਯਾਰਾਂ ਵਾਲੀ ਸੇਜ ਲੈ ਜਾ ਸਾਂ ਸਵਰੀਆਇਓ ਉਹ ਪਵਰੀਆਇਓ ਸਵਰੀਆਇਓ ਉਹ ਪਵਰੀਆਇਓ ਸੋਹਣਾ ਸਰਦਾਰ ਮਿਲਿਆਇਓ ਉਹ ਸੋਹਣਾ ਕੋਠੀਦਾਰ ਮਿਲਿਆਇਓ ਸਵਰੀਆਇਓ ਟਿੱਕਾ ਦੇਸਾਂ ਜੋ ਮੈਂ ਤਨ ਦੇਸਾਂ ਟਿੱਕਾ ਦੇਸਾਂ ਜੋ ਮੈਂ ਤਨ ਦੇਸਾਂ ਟਿੱਕਾ ਦੇਸਾਂ ਸੁਨਾਰੇ ਨੂੰ ਉਹ ਧਿਕਾ ਦੇ ਸਾਂ ਸੁਨਾਰੇ ਨੂੰ ਉਹ ਸਵਰੀਆਇਓ ਥੋੜ੍ਹੇ ਦੇ ਸਾਂ ਜੋ ਮੈਂ ਤਨ ਦੇ ਸਾਂ ਥੋੜ੍ਹੇ ਦੇ ਸਾਂ ਜੋ ਮੈਂ ਤਨ ਦੇ ਸਾਂ ਮੋੜੇ ਦੇ ਸਾਂ ਸੁਨਾਰੇ ਨੂੰ ਉਹ ਮੋੜੇ ਦੇ ਸਾਂ ਸੁਨਾਰੇ ਨੂੰ ਉਹ ਸਵਰੀਆਇਓ ਸਵਰੀਆਇਓ ਉਹ ਪਵਰੀਆਇਓ ਸਵਰੀਆਇਓ ਉਹ ਪਵਰੀਆਇਓ ਸੋਹਣਾ ਸਰਦਾਰ ਮਿਲਿਆਇਓ
ਉਹ ਸੋਹਣਾ ਕੋਠੀਦਾਰ ਮਿਲਿਆ ਓ ਸਵਰੀਆ ਓ ਚੇਰੇ ਵੇਲੇ ਤੈਨੂੰ ਨੂੰ ਲਾਇਆ ਚੇਰੇ ਵੇਲੇ ਤੈਨੂੰ ਨੂੰ ਲਾਇਆ ਉਆ ਵੇਲਾ ਨਾ ਹੱਥ ਆਇਆ ਉਹ ਉਆ ਵੇਲਾ ਨਾ ਹੱਥ ਆਇਆ ਸਵਰੀਆ ਓ ਸਵਰੀਆ ਓ ਓ ਪਵਰੀਆ ਓ ਸਵਰੀਆ ਓ ਓ ਪਵਰੀਆ ਓ ਸੋਹਣਾ ਸਰਦਾਰ ਮਿਲਿਆ ਓ ਓ ਸੋਹਣਾ ਕੋਠੀਦਾਰ ਮਿਲਿਆ ਓ ਸਵਰੀਆ ਓ ਮੁੰਦਰੀ ਦੇਸਾ ਜੋ ਮੈਂ ਤਨ ਦੇਸਾ ਮੁੰਦਰੀ ਦੇਸਾ ਜੋ ਮੈਂ ਤਨ ਦੇਸਾ ਉਂਦਰੀ ਦੇਸਾ ਸੁਨਾਰੇ ਨੂੰ ਉਹ ਉਂਦਰੀ ਦੇਸਾ ਸੁਨਾਰੇ ਨੂੰ ਸਵਰੀਆ ਓ ਅਸਾਡੀ ਕੰਧਾਰੀ ਜ਼ਬਾਨ ਅਸਾਡੇ ਬਾਲਾਂ ਵਸੇ ਇਸ ਖਾਤਰੋਂ ਜ਼ਰੂਰੀ ਹੈ ਜੋ ਜਿਵੇਂ ਸਾਡੀ ਭੈਣ ਆਖਿਆ ਪਹਿਲੇ ਤਾਂ ਇਹਨਾਂ ਦੀ ਪਹਿਚਾਣ ਹੈ ਇਹ ਬਹੁਤ ਜ਼ਰੂਰੀ ਹੈ ਜੋ ਇਹਨਾਂ ਨੂੰ ਪਤਾ ਹੋਵੇ ਦੂਜਾ ਸਾਡੇ ਕਲਚਰ ਦੇ ਬਾਰੇ 'ਚ ਸਾਡੀ ਲੈਂਗੁਏਜ ਦੇ ਬਾਰੇ 'ਚ ਅਸਾਂ ਹਮੇਸ਼ਾ ਉਹਨਾਂ 'ਤੇ ਦੱਸੂ ਕਿਉਂ ਜੋ ਸਾਡੇ ਵੱਡੇ ਬਜ਼ੁਰਗਾਂ ਨਾਲੇ ਅਗਰ ਕੋਂਟੈਕਟ 'ਚ ਥੀਂਦੇ ਨੇ ਉਹਨਾਂ ਸਾਡੇ ਦੋਸਤਾਂ ਨਾਲੇ ਮੰਦਰ ਗੁਰਦੁਆਰੇ 'ਚ ਲੈਣ ਦੇਣ ਬੁਲੈਣ ਦੇਣ ਬਹੁਤ ਜ਼ਰੂਰੀ ਹੈ ਜੋ ਆਪਣੀ ਜ਼ਬਾਨ ਦੇ ਬਾਰੇ 'ਚ ਇਹਨਾਂ 'ਤੇ ਮਾਲੂਮਾਤ ਹੋਵੇ ਕਿਉਂ ਜੋ ਇਹਨਾਂ ਅੱਗੋਂ ਬਣ ਕੇ ਆਪਣੇ ਬਾਲਾਂ 'ਤੇ ਵੀ ਇਹ ਚੀਜ਼ ਦੱਸ ਸਕਣ ਜੋ ਸਾਡੀ ਕਿਹੜੀ ਜ਼ਬਾਨ ਹੈ ਉਹਨਾਂ ਦੀ ਪਹਿਚਾਣ ਹੈ ਇਸ ਖਾਤਰੋਂ ਮੈਂ ਸਮਝਦੀ ਹਾਂ ਜੋ ਸਾਡੀ ਜ਼ਬਾਨ ਆਪਣੇ ਬਾਲਾਂ 'ਤੇ ਸਿਖਾਵਣ ਬਹੁਤ ਜ਼ਰੂਰੀ ਗੱਲ ਹੈ ਵੇ ਨਾ ਜੋ ਪੇ ਗੱਲ ਸੁਣਵਨ ਖੜੋ ਕੇ ਵੇ ਨਾ ਜੋ ਪੇ ਗੱਲ ਸੁਣਵਨ ਖੜੋ ਕੇ ਮੈਂ ਲੈਨੀ ਕੱਪੜੇ ਸੋਹਣਾ ਮੈਂ ਤੜੇ ਸਈਆਂ ਧੋ ਕੇ ਮੈਂ ਲੈਨੀ ਕੱਪੜੇ ਸੋਹਣਾ ਮੈਂ ਤੜੇ ਸਈਆਂ ਧੋ ਕੇ ਚਾੜੀ ਮੀ ਖਿਚੜੀ ਤੇ ਤਲਮੀ ਕਰੇਲੇ ਚਾੜੀ ਮੀ ਖਿਚੜੀ ਤੇ ਤਲਮੀ ਕਰੇਲੇ ਇੱਕ ਵਾਰੀ ਆ ਤਸਈ ਮੈਂ ਖਾਵੇ ਸਈਆਂ ਬਹਿ ਕੇ ਇੱਕ ਵਾਰੀ ਆ ਤਸਈ ਮੈਂ ਖਾਵੇ ਸਈਆਂ ਬਹਿ ਕੇ ਹੋਵੇ ਨਾ ਜੋ ਪੇ ਗੱਲ ਸੁਣਵਨ ਖੜੋ ਕੇ ਵੇ ਨਾ ਜੋ ਪੇ ਗੱਲ ਸੁਣਵਨ ਖੜੋ ਕੇ ਮੈਂ ਲੈਨੀ ਕੱਪੜੇ ਸੋਹਣਾ ਮੈਂ ਤੜੇ ਸਈਆਂ ਧੋ ਕੇ ਤੱਤੇ ਤੱਤੇ ਡੁੱਪੜੇ ਤੇ ਆਲੂਆਂ ਦਾ ਸਾਗੇ ਤੱਤੇ ਤੱਤੇ ਡੁੱਪੜੇ ਤੇ ਆਲੂਆਂ ਦਾ ਸਾਗੇ ਇੱਕ ਵਾਰੀ ਬਹੁਤ ਸਹੀ ਮੈਂ ਛਲੇ ਸਈਆਂ ਪੱਖੇ ਇੱਕ ਵਾਰੀ ਬਹਿਤ ਸਹੀ ਮੈਂ ਛਲੇ ਸਈਆਂ ਪੱਖੇ ਵੇ ਨਾ ਜੋ ਪੇ ਗੱਲ ਸੁਣਵਨ ਖੜੋ ਕੇ ਵੇ ਨਾ ਜੋ ਪੇ ਗੱਲ ਸੁਣਵਨ ਖੜੋ ਕੇ ਮੈਂ ਅੱਜ ਕੰਧਾਰੀ 'ਚ ਗਾਣਾ ਪਰਾਠਾ ਪਕਾਵਾਂ ਅਸੀਂ ਜਿਵੇਂ ਵੀ ਕੰਧਾਰੀ 'ਚ ਜੋ ਨਰਮਾਲ ਆਟਾ ਹੁੰਦਾ ਉਸਦੇ ਵਿੱਚ ਥੋੜ੍ਹਾ ਜਿਹਾ ਖੋਇਆ ਜਾਂ ਘਰ 'ਚ ਫਰੈਸ਼ ਕਰੀਮ ਉਹ ਖੱਤ ਕੇ ਉਸੀ ਮੰਨ ਲਓ ਥੋੜ੍ਹਾ ਜਿਹਾ ਮੱਖਣ ਵੀ ਗੱਤ ਉਸ ਵਿੱਚ ਵੋ ਉਨਾ ਅੰਦਾਜ਼ਾ ਜਿਤਲਾ ਵਾ ਤੁਸੀਂ ਮਲ ਕੇ ਅੱਧਾ ਘੰਟਾ ਰੱਖੋ ਇਤਲਾ ਨਰਮ ਵੀ ਨਾ ਮਲੋ ਇਤਲਾ ਸਖਤ ਵੀ ਨਾ ਮਲੋ ਜਿਵੇਂ ਨਰਮਾਲ ਆਟਾ ਹੁੰਦੇ ਉਵੇਂ ਮਲੋ ਉਸੇ ਜੇ ਮਲਿਆ ਵੇ ਵਾ ਥਿਕ ਪਤਲਾ ਫੁਲਕਾ ਵੇਲੋ ਇਵੇਂ ਨਰਮਾਲ ਫੁਲਕਾ ਵੇਲੋ ਉਸੋ ਤੋਂ ਮੱਖਣ ਲਾ ਵਾ ਥਿਕ ਵਿਆਹ ਫੁਲਕਾ ਵੇਲੋ ਉਸੋ ਉੱਤੋਂ ਰੱਖੋ ਉਸੀ ਤਵੇ ਦੇ ਉੱਤੋਂ ਰੱਖੋ ਉਸ ਇੱਕ ਪਾਸੇ ਪਕਾਓ ਉਹ ਜੋ ਗੋਲਡਨ ਗੋਲਡਨ ਠੀਕ ਆ ਪਰਤਾਇਓ ਵਿਸ ਮੱਖਣ ਘੱਤ ਕੇ ਪਰਤਾਇਓ ਵਿਸ ਵੱਤ ਉਸਦੇ ਉੱਤੋਂ ਜੇ ਕਿ ਨਾ ਖੋਇਆ ਖੱਤੋ ਮਿੱਠਾ ਖੋਇਆ ਨਾਲੇ ਬੁਰਾ ਵੀ ਖੱਤੋ ਖੋਇਆ ਵੀ ਖੱਤੋ ਜਿਵੇਂ ਅਸਾਂ ਪਠਾਣਾ ਦੀ ਪੂਰਨੀ ਜੋ ਦੀ ਅੱਧੀ ਵਿੱਚੋਂ ਪੂਰਨੀ ਦਾ ਸ਼ੇਪ ਕਹਿੰਦੇ ਸੀ ਇਸ ਨਾ ਫੁਲਕੇ ਅਤੇ ਅੱਧਾ ਵਿੱਚ ਉਸੀ ਮੋੜੋ
ਮੋੜੇ ਹੋਏ ਤਾਂ ਸਹੀ ਉਸ ਉੱਤੋਂ ਮੱਕਣ ਨਾ, ਉਸ ਉੱਤੋਂ ਵੱਧ ਬੂਰਾ ਕਰੋ। ਢਿੱਲੀ ਪਕਾ ਬਾਹਰ 'ਤੇ ਪਕਾਓ, ਉਸਦੀ ਬਿਲਕੁਲ ਢਿੱਲੀ ਬਾਹਰ 'ਤੇ, ਜੋ ਸੋਕ ਸੋਕ ਅੰਦਰੋਂ ਪੱਕਿਆ ਪੱਕਿਆ ਫੁਲਕਾ ਆਵੇ, ਪਰਾਂਠਾ ਆਵੇ। ਵੱਧ ਉਸਦੀ ਜੋ ਇੱਕ ਨਾ ਕੇਕ ਦੀ ਸ਼ੇਪ ਵਾਂਗਣ ਕੱਪੋ, ਉਹ ਜੋ ਪੱਕ ਗਿਆ ਵੱਧ ਚਾਹ ਨਾਲ ਖਾਓ। ਇੱਜਾ ਮਜ਼ਾ ਕਰੇ ਸੀ ਵੇ ਬੱਚਿਆਂ ਨੂੰ। ਇੱਕ ਆਦਮੀ ਸੀ, ਉਸਦੀ ਤਰੁਮਤ ਆਖਦੀ ਹੈ, ਮੈਂ ਤੇ ਕੋ ਵੱਖਰੀ ਸੀ ਨਹੀਂ ਹਾਂ, ਤੇ ਕੋਲੋਂ ਮੈਂ ਤਲਾਕ ਮੰਗਣੀ ਹਾਂ। ਪੇ ਦੋਦਾ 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 ਰਹਿੰਦੇ, ਜੋ ਵਕੀਲ ਪਕੜਾਂ ਜਲਦੀ ਜਲਦੀ ਤਲਾਕ ਵਾਸਤੇ, ਡਾਕਟਰ ਕੁੱਟ ਰਿਹਾ ਰਹਿੰਦੇ। ਡਾਕਟਰ ਤੇ ਆਖਦੇ ਵਕੀਲ ਸਾਹਿਬ, ਵਕੀਲ ਸਾਹਿਬ, ਉਹ ਆਖਦੇ ਵਕੀਲ ਨਹੀਂ ਹੈ, ਡਾਕਟਰ ਹੈ। ਉਹ ਖੁਸ਼ੀ ਕੋ ਇਹਦਾ ਬਾਬਲਾ ਪੀ ਗਿਆ ਕੰਧਾਰੀ ਬਾਲਾਂ ਤੋਂ ਸਿਖਾਉਣ ਬਿਲਕੁਲ ਜ਼ਰੂਰੀ ਹੈ, ਕਿਉਂਕਿ ਇੱਕ ਮਾਦਰੀ ਜ਼ਬਾਨ ਹੈ ਔਰ ਬਾਲਾਂ ਦੀ ਪਹਿਚਾਣ ਥੀ ਹੁੰਦੀ ਹੈ ਮਾਦਰੀ ਜ਼ਬਾਨ ਨਾਲ। ਕੋਈ ਵੀ ਲੈਂਗੁਏਜ ਸਿਖਾਉਂਦੀ ਹੋਵੇ ਬਾਲਾਂ ਦੀ ਜ਼ਰੂਰੀ ਹੁੰਦੀ ਹੈ ਸਿਖਾਉਣ, ਇੱਕ ਤਾਂ ਬਾਲਾਂ ਵਾਸਤੇ ਔਰ ਮਾਂ ਪਿਓ ਵਾਸਤੇ। ਇਹ ਗਰਭ ਦੀ ਗੱਲ ਹੁੰਦੀ ਹੈ, ਜੋ ਉੱਤੇ ਜਿੱਤੀ ਵੀ ਜ਼ਬਾਨ ਸਿੱਖਣ ਥੋੜ੍ਹੀਆਂ ਹਨ, ਪਰ ਮਾਦਰੀ ਜ਼ਬਾਨ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਵੀ ਉਸਦੇ ਜ਼ਬਾਨ ਨਹੀਂ ਚੱਲਦਾ ਹੋਵੇ ਤਾਂ ਉਸੇ ਜਵਾਬ ਦੇ ਸਕਣ। ਉਹ ਗਰਭ ਦੀ ਗੱਲ ਹੁੰਦੀ ਹੈ, ਪਹਿਚਾਣ ਹੁੰਦੀ ਹੈ ਜੋ ਸਾਡੀ ਜ਼ਬਾਨ ਕਿਹੜੀ ਹੈ। ਬਿਲਕੁਲ ਜਿਵੇਂ ਮਾਡੇ ਬਾਲ ਹਿੰਦ ਤੱਕ ਇੰਡੀਅਨ ਪੰਜਾਬੀ, ਮੈਂ ਉਹਨਾਂ 'ਤੇ ਵੀ ਕੰਧਾਰੀ ਸਿਖਾਈਏ, ਕਿਉਂਕਿ ਮੈਂ ਕੰਧਾਰੀ ਹਾਂ, ਉਹਨਾਂ ਦੀ ਮਾਦਰੀ ਜ਼ਬਾਨ ਹੈ, ਉਹਨਾਂ ਸਿੱਖਣ ਬੇਕਾਰ ਹੈ। ਉਹ ਸਿਰਫ ਕੰਧਾਰੀ ਨਹੀਂ ਲੈਂਦੇ, ਕੰਧਾਰੀ 'ਚ ਗਾਵਣ ਵੀ ਆ ਸਕਦੇ ਨੇ। ਅੱਜ ਰਾਤ ਚਾਂਦ ਰਾਤ ਹੈ ਤੇ ਤੂੰ ਸਾਡੇ ਨਾਲ ਹੈ, ਅਸਾਂ ਦੁਆ ਕਰੇਂਦੇ ਸੇ ਕਿ ਹਰ ਰਾਤ ਇਵੇਂ ਰਾਤ ਹੋਵੇ। ਰਾਮ ਰਾਮ। ਬਹੁਤ ਜ਼ਰੂਰੀ ਹੈ ਆਪਣੀ ਜ਼ਬਾਨ ਸਿਖਾਵਾਂ ਵਾਲਾਂ ਨੂੰ। ਮੇਰੇ ਘਰ ਦੇ ਵਿੱਚ ਬਿਲਕੁਲ ਕੰਧਾਰੀ ਨਹੀਂ ਲਾ ਸਕਦੀ, ਦੋ ਚੱਲੇਗੀ ਹੈ। ਬਚਪਨ ਤੋਂ ਸਾਗਦੇ ਰਹਿੰਦੇ ਅਸੀਂ ਕੰਧਾਰੀ ਲਾ, ਉਸਦੀ ਮੰਮੀ ਪਾਪਾ ਦੇ ਨਾਂ ਦੁੱਧ ਸਿੱਖੇ ਦੁੱਧ ਸਿੱਖੇ। ਹੁਣ ਅੱਜ ਉਹ 22 ਸਾਲ ਦਿੱਤੀ ਗਈ, ਵੱਧਦੀ ਉਹ ਕੰਧਾਰੀ ਨਹੀਂ ਜਾਣਦੀ। ਹੁਣ ਉਸਦੇ ਮਾਂ ਪਿਓ ਮਜਬੂਰ ਥੇ ਉਸਦੀ ਬੋਲਣ ਦੇ ਵਿਚਕਾਰ ਹਿੰਦੀ ਕਲਾਸ ਵਿੱਚ ਕਰਦੇ ਨੇ, ਜੋ ਆਪਣੀ ਜ਼ਬਾਨ ਸਿੱਖੇ, ਜੋ ਬੇ ਦੇ ਘਰ ਚ ਬੇ ਸੀ, ਵੱਡੇ ਬਜ਼ੁਰਗਾਂ ਨਾਲ ਕਿਵੇਂ ਹਲੇ ਸੀ, ਅਗਰ ਉਹਨਾਂ ਦੋਸਤ ਨਾਲ ਜਾਣ ਦੇ ਬਹੁਤ ਜ਼ਰੂਰੀ ਹੈ। ਜ਼ਬਾਨ ਨਹੀਂ ਤਾਂ ਪਹਿਚਾਣ ਨਹੀਂ, ਜਿਹੜਾ ਜ਼ਬਾਨ ਹੀ ਨਾ ਸੀ ਤਾਂ ਇਨਸਾਨ ਦੀ ਪਹਿਚਾਣ ਹੀ ਖਤਮ ਥੀ ਵੈਂਦੀ ਹੈ। ਔਰ ਜਿਵੇਂ ਦੌਰ ਚੱਲਦਾ ਪਏ ਤਾਂ ਲੱਗਦਾ ਇਵੇਂ ਹੀ ਪਏ, ਕਿਉਂਕਿ ਜੇ ਉਹ ਸਾਡੇ ਬਾਲ ਹਨ ਜੋ ਹੁਣੇ ਉਹਨਾਂ ਮਾਂ ਪਿਓ ਬਣੇ, ਉਹਨਾਂ ਆਪਸ ਵਿੱਚ ਸਿਰਫ ਜਰਮਨ ਹੀ ਲੈਂਦੇ ਨੇ, ਜਿੱਦਾਂ ਉਹਨਾਂ ਜਰਮਨ ਨਾਲ ਲੈਂਦੇ ਨੇ ਤਾਂ ਉਹਨਾਂ ਦੇ ਬਾਲ ਜ਼ਬਾਨ ਕਿੱਡੋ ਸਿੱਖਸਨ। ਔਰ ਇਹ ਮੈਂ ਦੇਖਿਆ ਅੱਜ ਕੱਲ੍ਹ ਬਹੁਤ ਸਾਰੇ ਘਰਾਂ ਵਿੱਚ ਕਿ ਬਾਲ ਛੋਟੇ ਜਿਹੜੇ ਹਨ ਜੋ ਨਵੀਂ ਨਵੀਂ ਜ਼ਬਾਨ ਸਿੱਖਦੇ ਹਨ, ਉਹ ਸਿਰਫ ਜਰਮਨ ਹੀ ਸਿੱਖਦੇ ਪੈਣ ਔਰ ਸਿਰਫ ਜਰਮਨ ਹੀ ਲੈਂਦੇ ਪੈਣ। ਚਲੋ ਕੋਸ਼ਿਸ਼ ਕਰੇਂਦੇ ਰਾਸੂ ਤਾਂ ਕਿ ਬਾਲ ਸਾਡੀ ਆਪਣੀ ਮਾਦਰੀ ਜ਼ਬਾਨ ਸਿੱਖਣ। ਮਾਰੇ ਤਰਫੋਂ ਲੋਕ ਗੁਜ਼ਾਰਾ ਥੀਵੇ। ਇਟਲੀ ਜ਼ਰੀ ਮਿੱਟੀ ਸਾਰੀ ਕੋਠੀ ਚਿੱਟੀ, ਬਈ ਹੀਵੇ ਇਟਲੀ ਜ਼ਰੀ ਹੱਡੀ ਪਹਾੜ ਕੋਲੋਂ ਵੀ ਵੱਡੀ, ਦੱਸੋ ਇਹ ਕੀ ਹੈ। ਮਾਰੇ ਹਿਸਾਬ ਨਾਲ ਕੰਧਾਰੀ ਬਾਲਾਂ 'ਤੇ ਇਸ ਖਤਰ ਸਿਖਾਈ ਬਣੇ, ਕਿਉਂਕਿ ਘਰ 'ਚ ਅਗਰ ਡਾਡਾ ਡਾਡੀ ਹੈ ਜਾਂ ਨਾਨਾ ਨਾਨੀ ਹੈ, ਉਹਨਾਂ ਨਾਲ ਬਾਲ ਕਿਵੇਂ ਅਲਾਵਣ। ਅਗਰ ਆਪਣੀ ਜ਼ਬਾਨ ਨਾ ਸਿੱਖੇ ਵੇ ਉਸ ਬਾਲ ਤਾਂ ਅਲੇ ਸਨ ਹੀ ਨਾ ਆਪਣੇ ਵੱਡਿਆਂ ਨਾਲ, ਜੇ ਵੱਡੇ ਵੀ ਹਰਿਆਣ ਉਸ ਨੇ ਅਸਾਂ ਕੋਈ ਗੱਲ ਕਿਵੇਂ ਆਖੂ, ਬਾਲਾਂ 'ਤੇ ਤਾਂ ਸਮਝਾਉਂਦੇ ਨਹੀਂ। ਬਸ ਥੋੜ੍ਹਾ ਕਸ਼ਿਸ਼ ਘੱਟਦੀ ਪੈਂਦੀ ਹੈ ਨਾ, ਪਿਆਰ ਵਿੱਚ ਵੀ ਫਰਕ ਪੈ ਪੈਂਦਾ। ਇਸ ਖਾਤਰ ਬਹੁਤ ਜ਼ਰੂਰੀ ਹੈ ਜੋ ਬਾਲਾਂ 'ਤੇ ਆਪਣੀ ਜ਼ਬਾਨ ਸਿਖਾਈ ਬਣੇ। ਇੱਕ ਜਾਣੀ ਕੋਠੀ ਹੈ, ਕੋਠੀ ਵੀ ਦੂ ਜਾਣੇ ਰੰਗ ਪੈਣ,
ਅਗਰ ਕੋਠੀ ਜ਼ਿਲਜ਼ਿਲਾ ਵੀ ਆ ਵੰਨੇ ਜਿੱਥੇ ਵੀ ਕਮਰਾ ਹਲਣ ਲੱਗੋ ਨੇ ਮਗਰ ਰੰਗ ਇੱਕ ਬੇ ਦੇ ਵਿੱਚ ਮਿਕਸ ਨਹੀਂ ਥਿੰਦੇ ਉਹ ਆਪਣੀ ਆਪਣੀ ਜਾਤ ਦੇ ਰਾਂਦਨ ਇਹ ਕਿ ਇਹ ਦੋ ਆਦਮੀਆਂ ਦੀ ਬਾਸ ਥਿੰਦੀ ਪਈ ਹੁੰਦੀ ਹੈ ਤਾਂ ਇੱਕ ਆਦਮੀ ਬੇ ਤੇ ਆ ਕੇ ਚੁੱਪ ਕਰਨਾ ਤਾਂ ਛਤਰੀ ਡੰਨ ਬਣ ਸਟੇ ਸੀ ਇੱਕ ਮੁੱਕਾ ਕਸ਼ ਕਰਕੇ ਨਾ ਵਾ ਤਾਂ ਤ੍ਰੀਜਾ ਸੁਣ ਬਰੇਂਦਾ ਤਾਂ ਸੋਰੀ ਸੋਰੀ ਹੈਗਾ ਹਮੇਸ਼ਾ ਡੰਨ ਬੱਤਰੀ ਆਉਂਦੇ ਛਤਰੀ ਨਹੀਂ ਆਉਂਦੇ ਸਰਦਾਰ ਮਿਲਿਆ ਉਹ ਸੋਹਣਾ ਕੋਠੀਦਾਰ ਮਿਲਿਆ ਉਹ ਸਾਵਰੀਆ ਟਿੱਕਾ ਡੇਸਾਂ ਜੋ ਮੈਂ ਤਨ ਡੇਸਾਂ ਟਿੱਕਾ ਡੇਸਾਂ ਜੋ ਮੈਂ ਤਨ ਡੇਸਾਂ ਧਿਕਾ ਡੇਸਾਂ ਸੁਨਾਰੇ ਨੂੰ ਉਹ ਧਿਕਾ ਡੇਸਾਂ ਸੁਨਾਰੇ ਨੂੰ ਸਵਰੀਆਓ ਉਹ ਬਵਰੀਆਓ ਸਵਰੀਆਓ ਉਹ ਬਵਰੀਆਓ ਸੋਹਣਾ ਸਰਦਾਰ ਮਿਲਿਆ ਉਹ ਸੋਹਣਾ ਕੋਠੀਦਾਰ ਮਿਲਿਆ ਉਹ ਸਵਰੀਆ ਤੋੜੇ ਡੇਸਾਂ ਜੋ ਮੈਂ ਤਨ ਡੇਸਾਂ ਤੋੜੇ ਡੇਸਾਂ ਜੋ ਮੈਂ ਤਨ ਡੇਸਾਂ ਮੋੜੇ ਡੇਸਾਂ ਸੁਨਾਰੇ ਨੂੰ ਉਹ ਮੋੜੇ ਡੇਸਾਂ ਸੁਨਾਰੇ ਨੂੰ ਉਹ ਸਵਰੀਆਓ ਉਹ ਬਵਰੀਆਓ ਸਵਰੀਆਓ ਉਹ ਬਵਰੀਆਓ ਸੋਹਣਾ ਸਰਦਾਰ ਮਿਲਿਆ ਉਹ ਸੋਹਣਾ ਕੋਠੀਦਾਰ ਮਿਲਿਆ ਉਹ ਸਵਰੀਆਓ ਜਿਹੜੇ ਵੇਲੇ ਜੋ ਮੈਨੂੰ ਲਾਇਆ ਜਿਹੜੇ ਵੇਲੇ ਜੋ ਮੈਨੂੰ ਲਾਇਆ ਉਹ ਵੇਲਾ ਨਾ ਹੱਥ ਆਇਆ ਉਹ ਵੇਲਾ ਨਾ ਹੱਥ ਆਇਆ ਉਹ ਸਵਰੀਆਓ ਉਹ ਬਵਰੀਆਓ ਸਵਰੀਆਓ ਉਹ ਬਵਰੀਆਓ ਸੋਹਣਾ ਸਰਦਾਰ ਮਿਲਿਆ ਉਹ ਸੋਹਣਾ ਕੋਠੀਦਾਰ ਮਿਲਿਆ ਉਹ ਸਵਰੀਆਓ ਪੰਛੀ ਵਾਂਗਰ ਜੋ ਮੈਂ ਉੱਡ ਜਾ ਸਾਂ ਪੰਛੀ ਵਾਂਗਰ ਜੋ ਮੈਂ ਉੱਡ ਜਾ ਸਾਂ ਯਾਰਾਂ ਵਾਲੀ ਸੇਜ ਲੈ ਜਾ ਸਾਂ ਉਹ ਯਾਰਾਂ ਵਾਲੀ ਸੇਜ ਲੈ ਜਾ ਉਹ ਸਵਰੀਆਓ ਸਵਰੀਆਓ ਉਹ ਬਵਰੀਆਓ ਸਵਰੀਆਓ ਉਹ ਬਵਰੀਆਓ ਸੋਹਣਾ ਸਰਦਾਰ ਮਿਲਿਆ ਉਹ ਸੋਹਣਾ ਕੋਠੀਦਾਰ ਹਾਂਜੀ ਦਾਣਾ ਚੁਟਕਲਾ ਸੁਣੋ ਇੰਨੀਆਂ ਸੁਣ ਕੰਧਾਰੀ ਵਿੱਚ ਤਰਾਏ ਦੋਸਤ ਆਏ ਜਿਵੇਂ ਚ ਇੱਕ ਕੰਧਾਰੀ ਆਇਆ ਮਤਲਬ ਇੱਕ ਹਿੰਦੂ ਆਇਆ ਇੱਕ ਕ੍ਰਿਸ਼ਨ ਆਇਆ ਇੱਕ ਮੁਸਲਮਾਨ ਆਇਆ ਤਾਂ ਉਹਨਾਂ ਮਾਵਾਂ ਬਣਾਇਆ ਆ ਔਰ ਮਾਵਾਂ ਬਹੁ ਮਜ਼ੇਦਾਰ ਲਿਖੀਂਦਾ ਪਿਆ ਆ ਤਾਂ ਹਰ ਇੱਕ ਆਖਿਆ ਜੋ ਮੈਂ ਖਾਵਾਂ ਪਿਆ ਕਿ ਮੈਂ ਖਾਵਾਂ ਕਹਿੰਦੇ ਚਲੋ ਹੁਣੇ ਨਹੀਂ ਖਾਂਦੇ ਸੇ ਰਾਤੀ ਸੁਣਦੇ ਸੇ ਜੇ ਅੱਛਾ ਸੁਪਨਾ ਡਿੱਠਾ ਡੀਆਂ ਉਹ ਜ਼ਿਆਦਾ ਮਾਵਾਂ ਖਾ ਸੀ ਤਾਂ ਡੀਆਂ ਜੋ ਉੱਠੇ ਕ੍ਰਿਸ਼ਨ ਆਖਿਆ ਮਨ ਤਈ ਸਮ ਅਸੀਂ ਆਇਆ ਸੁਪਨੇ ਵਿੱਚ ਬੜੀ ਅੱਛੀਆਂ ਗੱਲਾਂ ਕੀਤੀਆਂ ਨੇ ਮਨ ਬੜੇ ਅੱਛੇ ਅੱਛੇ ਮਾੜੇ ਬਾਰੇ 'ਚ ਆਖਿਓ ਨੇ ਮੈਂ ਬਹੁ ਅੱਛਾ ਸੁਪਨਾ ਡਿੱਠਾ ਅਤੇ ਮੁਸਲਮਾਨ ਆਖਿਆ ਮੁਹੰਮਦ ਆਇਆ ਹੈ ਮਾੜੇ ਸੁਪਨੇ ਵਿੱਚ ਮਨ ਆਖਿਓ ਨੇ ਤੂੰ ਬਹੁ ਅੱਛਾ ਇਨਸਾਨ ਹੈ ਤੂੰ ਬਹੁ ਅੱਛਾ ਕਰੇ ਨਾ ਪਏ ਅਤੇ ਆਖਰੀ ਨੌਬਤ ਆਈ ਸਾਡੇ ਹਿੰਦੂ ਕੰਧਾਰੀ ਦੀ ਉਸਦੀ ਆਖਿਓ ਨੇ ਤੂੰ ਕੀ ਸੁਪਨਾ ਡਿੱਠਾ ਆਖਿਓ ਯਾਰੋ ਮਨ ਮਾਫ਼ ਕਰੇ ਹਾਵੇ ਲੇਕਿਨ ਮਹਾਵੀਰ ਸਵਾਮੀ ਰਾਤੀ ਮਾਡੇ ਸੁਪਨੇ ਵਿੱਚ ਆਏ ਔਰ ਏਡੀ ਭਾਰੀ ਗੱਦਾ ਚਾਤੀ ਹੋਈਆਂ ਨੇ ਅਤੇ ਆਖਿਓ ਨੇ ਉੱਠੀ ਭਗਤ ਜਲਦੀ ਮਾਵਾ ਖਾ ਨਾ ਤੇ ਗਦਾ ਮੈਂ ਤੁਹਾਡੇ ਸਿਰ 'ਤੇ ਮਰੇ ਨਾ ਔਰ ਮੈਂ ਮਜਬੂਰ ਹਾਂ ਮਹਾਵੀਰ ਸਵਾਮੀ ਦੀ ਕੁਛ ਨਾ ਆਖ ਸਕਣਾ
ਮੈਂ ਸਾਰਾ ਮਾਂ ਰਾਧੇ ਰਾਧੇ ਜੈ ਸ਼੍ਰੀ ਕ੍ਰਿਸ਼ਨ क्या बात है। ये थी हमारी लेडीज आख्या चाख्या की कुछ कंधारी लेडीज जो आपके लिए लेकर आई थी आज का कासिक। और कुछ ही दिनों में आपके साथ फिर से मुलाकात होगी क्योंकि दूसरा कासिक काबली प्रिपेयर होने जा रहा है और कुछ ही दिनों में हम आपसे वादा करते हैं कि कासिक सिंधी भी आपको इसी तरह जोर शोर से सुनाएंगे। तो सुनते रहिए, कहते रहिए आखिया चाखिया।